श्री वाहिगुरु साहिब जीओ। ज्ञान ध्यान किश कर्म ना जाना, सार ना जाना तेरी, सब ते वड्डा सतगुर नानक, जिन कल राई मेरी मूक उचरै शास्त्र खट, पिंग गिरन चढ़ जाए, अंध लख बदरो सुनै, जो काल कृपा कराए, बेशुमार अथाह अगणत अतुले, ज्यों बुलावहो त्यों नानक दास बोले, बाणी गुरु गुरु है बाणी, विच बाणी अमृत सारे, गुरबाणी कह सेवक जन मन, तख गुरु निस्तारे, सतनाम वाहिगुरु साहिब जीओ। छपै छंद तो प्रसाद, चक्कर चिहन अर बरन जात, आर पात नहन जिह, रूप रंग अर रेख पेख, को कहे न सकत केह, चक्कर चिहन अर बरन जात, आर पात नहन जिह। पतत पावन भगत वत्सल, कृपा निदान दसा पातशाही गोत, तखत चवर छतर दे मालक, साहिब श्री गुरु ग्रंथ साहिब जी महाराज, सतगुरां दी पावन पवित्र हजूरी अंदर धन धन जाने आया, जिस प्रसाद सब जगत तराया, ऐसे महापुरश धन बाबा जवाहरदास जी सूसा वाले, तिना दे पवित्र स्थान उपर हाजरियां भरन दा सुभाग प्राप्त हो रहा है। ਸਰਬੱਤ ਸੰਗਤ ਰਸਨਾ ਕਰੋ ਪਵਿੱਤਰੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਨ ਪਵਿੱਤਰ ਸੰਗਰਾਂਦ ਦਾ ਵੀ ਦਿਹਾੜਾ ਹੈ, ਔਰ ਨਾਲ ਨਾਲ
श्री जाप साहब जी की कथा आप संगत बड़े प्रेम के नाल श्रवण करते हो। छंद की कथा आरंभ हो जा रही है। छंद तो धन गुरु गोबिंद सिंह महाराज जिहड़े कल दे महा होए ने, जिन्हां ने आणी छंदाबंदी विच दर्ज कीती है, वो इत्थे छपै छंद की वरतों करदे ने। पिंगल अनुसार जिहदे खट पाद होण उन्हों छपै छंद कहा जाता है। अड अट मात्रा दे ये छंद बने गए ने। सतगुरु आप अकाल पुरख का रूप ने, परमेश्वर का स्वरूप ने, उन्हां दी बाणी जिथे छंदाबंदी विच दर्ज है उत्थे स्वतंत्र भी है। सतगुरु जी अपनी मर्जी नाल बड़े प्रेम दे नाल अपनी मौज दे विच मात्रावां जिहड़ियां ने वध भी उचारण करदे ने, जिहड़े कि दुनियावी पिंगल अनुसार कई वारी नहीं भी रलदियां, क्यों तुरकी बाणी है। दुनियावी जिहड़े विद्वानां ने निजम बनाए ने वो समझण विच सहायता करदे ने, पर गुरबाणी दे उपर नहीं। गुरबाणी तो थले ही ने सारे। तां सतगुरु जी निर्गुण स्वरूप परमात्मा दा मंगल करदे ने। पहला उपर संखेप दे विच मंगल कीता है, एक ओंकार सतगुर प्रसाद श्री वाहिगुरु जी की फतेह। हुण उसे मंगल नूं विस्थार सहित करदे होए आप कृपा करदे होए वाहिगुरु परमेश्वर दे निर्गुण स्वरूप दी उस्तत करदे होए फरमाउंदे हन, वाहिगुरु जी छपै छंद तो प्रसाद, चक्कर चिहन अर बरन जात, अर पात नहिं जिह। हर पंक्ति दे नाल, हर शब्द दे नाल पहली तुक दे अर्थ करदिआं होइआं विद्वान कहिंदे ने कि नहिं जिह लाउणा चाहीदा है। चक्कर नहिं जिह, चिहन अर्थ करन लग्गिआ नहिं जिह, वर्ण नहिं जिह। नहिं जिह दा अर्थ हुंदा नहीं हन, नहीं है। वाहिगुरु जी दे शरीर उत्ते जिवें दुनियावी शरीरां दे चक्कर चिन्ह निशानियां ने, उन्हां दा पंज भौतिक शरीर नहीं, इस करके शरीर दे धर्म भी नहीं उन्हां दे उपर लागू हुंदे। वाहिगुरू जी दे शरीर उत्ते कोई हत्थां ते चक्कर नहीं बने हुए। माश काश रेखावां मनियां ने, संखादक रेखावां मनियां ने, जिन्हां तों ज्योतिषी बंदे दे भविख बारे देखदा है, सुणदा है, समझदा है। ते हाथ विखाउण वाले नूं उहदा हाथ देख के, मत्था देख के, चरण देख के उहदा भविख दसदा है, उम्र दसदा है, सुख दसदा है, धन दसदा है, विद्या बच्चे व्याह दसदा है।
ਇਦਾਂ ਵਾਹਿਗੁਰੂ ਪਰਮੇਸ਼ਰ ਜੀ ਦੇ ਵੀ ਕੋਈ ਚੱਕਰ ਨਹੀਂ, ਕਿਉਂ ਪੰਜ ਭੂਤਕ ਸਰੀਰ ਹੀ ਨਹੀਂ, ਜੋਤ ਸਰੂਪ ਹੈ, ਪ੍ਰਕਾਸ਼ ਰੂਪ ਹੈ। ਜਾਂ ਚੱਕਰ ਦਾ ਅਰਥ ਹੁੰਦਾ ਹੈ ਜਿਵੇਂ ਭਗਵਾਨ ਕ੍ਰਿਸ਼ਨ ਜੀ ਦਾ ਸੁਦਰਸ਼ਨ ਚੱਕਰ ਮੰਨਿਆ ਗਿਆ ਹੈ, ਇਸ ਪ੍ਰਕਾਰ ਉਹਨੇ ਕੋਈ ਚੱਕਰ ਆਪਣੇ ਹੱਥ 'ਚ ਨਹੀਂ ਫੜਿਆ ਹੋਇਆ। ਗੁਰਬਾਣੀ ਕਹਿੰਦੀ ਹੈ, ਨਾ ਸੰਖੰ ਨਾ ਚੱਕਰੰ ਗਦਾ ਨਾ ਸਿਆਮੰ। ਨਿਰਗੁਣ ਸਰੂਪ ਉੱਤੇ ਗੁਰਬਾਣੀ ਨੇ ਵੀ ਮੋਹਰ ਲਾਈ ਹੈ। ਜਾਂ ਚੱਕਰ ਦਾ ਅਰਥ ਵਿਦਵਾਨ ਕਰਦੇ ਨੇ, ਕਿਸੇ ਦੇ ਪੈਰ 'ਚ ਚੱਕਰ ਹੁੰਦਾ ਨਾ, ਤੁਰਿਆ ਹੀ ਫਿਰਦਾ ਹੈ ਤੀਰਥਾਂ ਦੀ ਯਾਤਰਾ 'ਤੇ, ਕਦੀ ਕਿਤੇ ਟਿਕ ਕੇ ਬਹਿੰਦਾ ਹੀ ਨਹੀਂ। ਇਹੋ ਜਿਹਾ ਕੋਈ ਚੱਕਰ ਨਹੀਂ, ਭਾਵ ਆਉਣਾ ਜਾ ਵਾਹਿਗੁਰੂ ਦੇ ਸਰੂਪ ਦੇ ਵਿੱਚ ਨਾ ਆਉਣਾ ਹੈ, ਆਤਮ ਸਰੂਪ ਵਿੱਚ ਨਾ ਜਾਣਾ ਹੈ। ਬ੍ਰਹਮ ਗਿਆਨ ਦੇ ਸ਼ਬਦ ਗੁਰਬਾਣੀ ਦੇ ਵਿੱਚ ਦਰਜ ਨੇ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਾਰਾ ਇਹ ਤੋਂ ਚਲਤ ਭਇਆ। ਜਿਵੇਂ ਕੋਈ ਨਵਾਂ ਵਿਦਾਂਤ ਪੜ੍ਹਿਆ ਸੱਜਣ, ਧਾਰਨਾ ਤੋਂ ਹੀਣ ਨਿਸ਼ਠਾ ਤੋਂ, ਪਰ ਹਰ ਗੱਲ ਉੱਤੇ ਵਿਦਾਂਤ ਦੀ ਗੱਲ ਆਉਣ ਵਾਲਾ ਬ੍ਰਿੰਦਾਵਨ ਚਲੇ ਗਿਆ। ਹੁਣ ਉਹ ਇਲਾਕਾ ਵਾ ਭਗਤੀ ਕਰਨ ਵਾਲਿਆਂ ਦਾ, ਉੱਥੇ ਕਿਤੇ ਸਵੇਰ ਦੀ ਆਪਣੀ ਕਿਰਿਆ ਕਰਦਾ ਹੋਇਆ, ਸੋਧਦਾ ਹੋਇਆ ਨਦੀ ਦੇ ਕੰਢੇ 'ਤੇ ਇਸ਼ਨਾਨ ਵਾਸਤੇ ਗਿਆ ਹੋਵੇਗਾ, ਅਤੇ ਕਿਸੇ ਭਗਤ ਨੇ ਵੇਖ ਲਿਆ, ਕਿਸੇ ਪ੍ਰੇਮੀ ਨੇ ਵੇਖ ਲਿਆ, ਉਹਦੇ ਮਨ 'ਚ ਸ਼ਰਧਾ ਆਈ ਵੀ ਕੋਈ ਸਾਧੂ ਹੈ, ਕੋਈ ਸੰਤ ਹੈ। ਉਹਨੇ ਸ਼ਰਧਾ ਨਾਲ ਨਮਸਕਾਰ ਕੀਤੀ ਅਤੇ ਹੱਥ ਜੋੜ ਕੇ ਕਹਿਣ, ਸੰਤ ਜੀ ਕਿੱਥੋਂ ਆਏ ਹੋ? ਉਹ ਵੇਦਾਂਤੀ ਸਾਧ ਪਤਾ ਕੀ ਕਹਿੰਦਾ, ਕਹਿੰਦਾ ਮੇਰੇ 'ਚ ਆਉਣਾ ਜਾਣਾ ਹੈ, ਆਉਣਾ ਜਾਣਾ ਤਾਂ ਸਰੀਰ ਦਾ ਧਰਮ ਹੈ, ਮੈਂ ਤਾਂ ਹਰ ਜਗ੍ਹਾ 'ਤੇ ਬੈਠਾ ਵਾਂ ਆਤਮ ਸਰੂਪ ਹੋਣ ਕਰਕੇ। ਉਹ ਜਿਹੜਾ ਭਗਤ ਸੀ ਨਾ, ਉਹਨੇ ਹਿਸਾਬ ਲਾ ਲਿਆ ਵੀ ਜਿਹੜੇ ਬੰਦੇ ਨੂੰ ਇੰਨਾ ਪਤਾ ਵੀ ਤੈਨੂੰ ਫਤਿਹ ਬੁਲਾਈ ਹੈ, ਨਮਸਕਾਰ ਕੀਤੀ ਹੈ, ਤੈਨੂੰ ਪ੍ਰੇਮ ਨਾਲ ਪੁੱਛਿਆ ਕਿੱਥੋਂ ਆਏ ਆ, ਅਤੇ ਤੂੰ ਅੱਗੇ ਮੈਨੂੰ ਵਿਦਾਂਤ ਘੋਟ ਕੇ ਸੁਣਾਉਣਾ ਵੀ ਆਉਣਾ ਜਾਣਾ ਹੈ, ਉਹ ਭਗਤ ਜਿਹੜਾ ਸੀ ਉਹ ਸੀ ਸਤ ਸੰਗੀ। ਉਹ ਜਾਣਦਾ ਸੀ ਭਗਤੀ ਕੀ ਹੈ, ਕਰਮ ਕੀ ਹੈ, ਗਿਆਨ ਕੀ ਹੈ। ਉਹ ਚਾਹੀ ਵੀ ਸੰਤਾਂ ਦੀ ਪਰਖੀ ਕਰ ਲਈਏ ਵੀ ਵਾਕਿਆ ਹੀ ਗਿਆਨ ਕਾਂਡ ਦੇ ਵਿੱਚ ਪਹੁੰਚ ਚੁੱਕੇ ਆ, ਇਹ ਗਿਆਨ 'ਚ ਹੀ ਜਿਉਂਦੇ ਆ, ਇਹਨਾਂ ਦੀ ਸੁਰਤੀ ਬਿਰਤੀ ਕਰਮ ਤੋਂ ਅਤੇ ਭਗਤੀ ਤੋਂ ਤਾਂ ਚਲ ਗਈ ਹੋਣੀ ਆ ਵੀ ਚਲੋ ਵੇਖ ਲੈਣਾ ਚਾਹੀਦਾ ਵਾ। ਉਹ ਦਾਤਣ ਕਰਨ ਲੱਗ ਪਿਆ ਅਤੇ ਨਦੀ 'ਚੋਂ ਜਲ ਭਰ ਕੇ ਨਾ ਉਹਨੇ ਦੋ ਚਾਰ ਚੂਲੀਆਂ ਜਿਹੜੀਆਂ ਸੀ ਤੇ ਕੀਤੀਆਂ, ਅਤੇ ਤੀਜੀ ਚੋਲੀ ਉਹਨੇ ਹੌਲੀ ਜਿਹੀ ਸੰਤ ਦੇ ਸਰੀਰ 'ਤੇ ਕਰਤੀ। ਉਹ ਜਿਹੜਾ ਵਿਦਾਂਤੀ ਸਾਧੂ ਸੀ ਉਹਨੂੰ ਚੜਿਆ ਗੁੱਸਾ, ਉਹ ਕਹਿਣ ਲੂ ਜੂਠਾ ਪਾਣੀ ਮੂੰਹ ਦੀ ਜੂਠੀ ਕੁਰਲੀ ਚੂਲੀ ਮਿਲਤੀ ਹੈ। ਉਹ ਕਹਿੰਦਾ ਮਹਾਰਾਜ ਤੁਸੀਂ ਤੇ ਹਰ ਜਗ੍ਹਾ ਹੀ ਹਾਜ਼ਰ ਹੋ ਆਤਮ ਸਰੂਪ ਕਰਕੇ, ਜਿਹੜੀਆਂ ਪਹਿਲਾਂ ਕੀਤੀਆਂ ਧਰਤੀ 'ਤੇ ਉਹ ਵੀ ਤੇ ਤੁਹਾਡੇ 'ਤੇ ਹੀ ਧਰਤੀ 'ਚ ਆਤਮਾ ਨਹੀਂ, ਆਤਮ ਤਾਂ ਹਰ ਜਗ੍ਹਾ 'ਤੇ।
ਕੀਤੀਆਂ ਪਹਿਲੀਆਂ ਮੈਂ ਦੋ ਧਰਤੀ ਤੇ ਕੁਰਲੀਆਂ ਕੀਤੀਆਂ ਚੂਲੀਆਂ ਕੀਤੀਆਂ ਵਾ ਉਹ ਵੀ ਤੇ ਤੇਰੇ ਹੀ ਹੈ ਤੇ ਜਿਹੜੀ ਹੁਣ ਤੇਰੇ ਸਰੀਰ ਤੇ ਕਰਤੀ ਹੈ ਇਹਦਾ ਗੁੱਸਾ ਕਿਉਂ ਤੂੰ ਤੇ ਹਰ ਥਾਂ ਤੇ ਹੈ ਕਿਉਂ ਤੂੰ ਆਤਮਾ ਹੈ ਆਤਮਾ ਤੇ ਹਰ ਥਾਂ ਤੇ ਆ ਵਾਹਿਗੁਰੂ ਤੇ ਹਰ ਥਾਂ ਤੇ ਆ ਤੂੰ ਸਭਨੀ ਥਾਈ ਜਿੱਥੇ ਉਹ ਜਾਈ ਜਾਲ ਥਾਲ ਮਹੀ ਅਲ ਗੁਪਤੋ ਵਰਤੇ ਗੁਰ ਸ਼ਬਦੀ ਦੇਖ ਨਿਹਾਰੇ ਜੀਓ ਜਲੇ ਹਰੀ ਉਹਨੇ ਫੜ ਲਿਆ ਵੀ ਇਹ ਸਿਰ ਚੜ੍ਹ ਕੇ ਵਿਦਾਂਤ ਇਹਦੇ ਬੋਲਦਾ ਵਾ ਪਰ ਅੰਦਰ ਉਹ ਗੱਲ ਹੈ ਨਹੀਂ ਉਹ ਧਾਰਨਾ ਹੈ ਨਹੀਂ ਵੀ ਜਿਹੜੀ ਧਾਰਨਾ ਕੀ ਹੈ ਵੀ ਆਤਮ ਸਰੂਪ ਦੇ ਵਿੱਚ ਨਾ ਆਉਣਾ ਹੀ ਆ ਅਤੇ ਨਾ ਜਾਣਾ ਹੀ ਉਹ ਬੋਲਦਾ ਜ਼ਰੂਰ ਹੈ ਹਰ ਗੱਲ 'ਤੇ ਤਾਂ ਚੱਕਰ ਦਾ ਮਤਲਬ ਕੀ ਹੁੰਦਾ ਹੈ ਕਿਸੇ ਦੇ ਪੈਰ 'ਚ ਚੱਕਰ ਹੁੰਦਾ ਨਾ ਵੀ ਉਹ ਤੁਰਿਆ ਹੀ ਫਿਰਦਾ ਹੈ ਉਹਦੀ ਜ਼ਿੰਦਗੀ 'ਚ ਟਿਕਾ ਨਹੀਂ ਇੱਦਾਂ ਦਾ ਆਉਣਾ ਜਾਣਾ ਤੁਰੇ ਫਿਰਨਾ ਇਹ ਵਾਹਿਗੁਰੂ ਦੇ ਵਿੱਚ ਨਹੀਂ ਪਰਮਾਤਮਾ ਦੇ ਵਿੱਚ ਨਹੀਂ ਜਾਂ ਚੱਕਰ ਦਾ ਅਰਥ ਮਹਾਂਪੁਰਸ਼ ਕਰਦੇ ਨੇ ਖੱਟ ਨੇਮ ਕਰ ਕੋਠੜੀ ਬਾਂਧੀ ਵਸਤ ਅਨੂਪ ਬੀਚ ਪਾਈ ਕੁੰਜੀ ਕੁਲਫ ਪ੍ਰਾਣ ਕਰ ਰਾਖੇ ਕਰਤੇ ਬਾਰ ਨਾ ਲਾਈ ਇਸ ਬੰਦੇ ਦੇ ਸਰੀਰ 'ਚ ਛੇ ਚੱਕਰ ਮੰਨੇ ਆ ਜੋਗੀਆਂ ਜਿਵੇਂ ਆਧਾਰ ਚੱਕਰ ਹੈ ਗੋਹੇ ਮੈਂ ਸੁਧਿਸ਼ਠਾਨ ਲਿੰਗ ਜਾਨ ਨਾਭੀ ਮਣੀਪੂਰ ਹੈ ਹਿਰਦੈ ਅਨਾਹਤ ਥਾਨ ਵਿਸ਼ੁੱਧ ਚੱਕਰ ਹੈ ਕੰਠ ਮੈਂ ਆਗਿਆ ਤ੍ਰਿਕੁਟੀ ਮਾਹੇ ਦਸਮ ਦੁਆਰ ਨਿਰਵਾਣ ਹੈ ਜਾਂ ਮੈਂ ਸੰਸਾ ਨਾ ਛੇ ਚੱਕਰ ਮੰਨੇ ਆ ਜੋਗੀਆਂ ਨੇ ਸਰੀਰ 'ਚ ਇਹਨਾਂ ਨੂੰ ਪਾਰ ਕਰਦਾ ਕਰਦਾ ਜਦੋਂ ਦਸਮ ਦੁਆਰ 'ਚ ਚਲੇ ਜਾਂਦਾ ਫਿਰ ਮੁਕਤ ਹੋ ਜਾਂਦਾ ਹੈ ਇੱਦਾਂ ਛੇ ਚੱਕਰ ਵਾਹਿਗੁਰੂ ਦੇ ਸਰੀਰ 'ਚ ਨੇ ਤਾਂ ਮਹਾਰਾਜ ਕਹਿੰਦੇ ਚੱਕਰ ਨਿਹਨ ਜੇਹ ਜਿਹਦੇ ਸਰੀਰ 'ਚ ਛੇ ਚੱਕਰ ਨਹੀਂ ਕਿਉਂ ਪੰਜ ਭੂਤਕ ਸਰੀਰ ਹੀ ਨਹੀਂ ਜੋਤ ਰੂਪ ਹੈ ਪ੍ਰਕਾਸ਼ ਰੂਪ ਹੈ ਐਸਾ ਵਾਹਿਗੁਰੂ ਦੇਹ ਬਹੀਨ ਸਨੇਹ ਸਭੋ ਤਨ ਨੇਹ ਬਰਕਤ ਅਗੇਹ ਅਸ਼ਹਿ ਹੈ ਜਿਹੜਾ ਬਾਹਰਲੇ ਸਰੀਰ ਤੋਂ ਰਹਿਤ ਹੈ ਤਾਂ ਫਿਰ ਅੱਗੇ ਕੀ ਕਹਿੰਦੇ ਨੇ ਚੱਕਰ ਵੀ ਨਹੀਂ ਆ ਜਿਹਦੇ ਸਰੀਰ 'ਚ ਚਿਹਨ ਨਹਿਨ ਜੇ ਚਿਹਨ ਕਹਿੰਦੇ ਚਿੰਨ ਨੂੰ ਨਿਸ਼ਾਨੀ ਨੂੰ ਜਿਵੇਂ ਕਿਸੇ ਦੀ ਰੁਦਰਾਕਸ਼ ਮਾਲਾ ਨਿਸ਼ਾਨੀ ਆ ਇਹ ਕਿਹੜਾ ਸਾਧੂ ਆ ਰੁਦਰਾਕਸ਼ ਦੀ ਮਾਲਾ ਪਾਉਂਦਾ ਹੈ ਜਿਵੇਂ ਸੰਨਿਆਸੀ ਮਹਾਤਮਾ ਹੁੰਦੇ ਮਹਾਂਪੁਰਸ਼ ਹੁੰਦੇ ਨੇ ਵਿਦਵਾਨ ਹੁੰਦੇ ਨੇ ਉਹਨਾਂ ਦੀ ਡੰਡਾ ਨਿਸ਼ਾਨੀ ਹੁੰਦੀ ਹੈ ਕਾਨੇ ਦਾ ਡੰਡਾ ਰੱਖਦੇ ਹੱਥ 'ਚ ਉਹ ਡੰਡੀ ਸੰਨਿਆਸੀ ਆ ਉਹ ਕਾਨੇ ਦਾ ਜਿਹੜਾ ਡੰਡਾ ਕੀ ਉਹਦਾ ਚਿੰਨ ਹੋ ਗਿਆ ਨਿਸ਼ਾਨੀ ਹੋ ਗਈ ਜਿੱਥੋਂ ਪਤਾ ਲੱਗਾ ਵੀ ਇਹ ਕਿਹੜੀ ਸੰਪਰਦਾ ਦਾ ਸਾਧੂ ਆ ਇੱਦਾਂ ਵਾਹਿਗੁਰੂ ਪਰਮੇਸ਼ਰ ਦਾ ਜਿਵੇਂ ਕੋਈ ਬੋਰੀ ਵਾਲੇ ਸੰਤ ਹੋ ਗਏ ਕੋਈ ਭੂਰੀ ਵਾਲੇ ਸੰਤ ਹੋ ਗਏ ਕੋਈ ਫਲਾਨੇ ਪਿੰਡ ਵਾਲੇ ਹੋ ਗਏ ਕੋਈ ਕੋਈ ਹੋ ਗਏ ਇੱਦਾਂ ਚਿੰਨ ਬਣੇ ਹੋਏ ਨੇ ਚਿੰਨ ਇਸ ਤਰ੍ਹਾਂ ਦਾ ਵਾਹਿਗੁਰੂ ਜੀ ਦਾ ਕੋਈ ਚਿੰਨ ਵੀ ਨਹੀਂ ਫਿਰ ਕਹਿੰਦੇ ਅਰ ਵਰਣ ਜਾਤ ਵਰਣ ਕਹਿੰਦੇ ਨੇ ਖੱਤਰੀ ਹੈ ਬ੍ਰਾਹਮਣ ਹੈ ਸੂਦ ਹੈ ਵੈਸ ਹੈ ਸੰਸਾਰ ਦੇ ਵਿੱਚ ਵਰਣ ਬਣੇ ਨੇ ਇਹ ਵੀ ਉਸ ਵਾਹਿਗੁਰੂ ਪਰਮੇਸ਼ਰ ਜੀ ਦਾ ਨਹੀਂ ਹੈ ਜਾਂ ਵਰਨ ਦਾ ਅਰਥ ਇੱਕ ਬੜਾ ਕਮਾਲ ਦਾ ਸੰਤਾਂ ਨੇ ਕੀਤਾ ਵਰਨ ਕਹਿੰਦੇ ਅੱਖਰਾਂ ਨੂੰ ਅੱਖਰ ਕਿੱਥੇ ਮੱਥੇ ਦੇ ਲੇਖ
ਸਾਡੇ ਸਾਰਿਆਂ ਦੇ ਲੇਖ ਲਿਖੇ ਰਹੇ। ਕੀ ਇਸ ਤਰ੍ਹਾਂ ਵਾਹਿਗੁਰੂ ਦੇ ਵੀ ਲੇਖ ਹੁੰਦੇ ਨੇ ਜਿਹਦੇ ਕਰਕੇ ਜਿਵੇਂ ਸਾਡੇ ਲੇਖਾਂ ਕਰਕੇ ਸਾਨੂੰ ਦੁੱਖ ਸੁੱਖ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ ਨਾ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਦਸਵੇਂ ਪਾਤਸ਼ਾਹ ਕਹਿੰਦੇ ਕਰੀ ਲੋਹ ਕਲਮੰਗ ਲਿਖਿਓ ਲੇਖ ਮਾਤੰਗ ਸਭੇ ਜੇਰ ਕੀਨੇ ਬਲੀ ਕਾਲ ਹਾਥੰਗ। ਕੀ ਵਾਹਿਗੁਰੂ ਦੇ ਸਿਰ ਤੇ ਵੀ ਲੇਖ ਹੈ? ਜਿਵੇਂ ਬਾਣੀ ਕਹਿੰਦੀ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ। ਪੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾ ਹੋ। ਇੱਦਾਂ ਵਾਹਿਗੁਰੂ ਜੀ ਦੇ ਵੀ ਲੇਖ ਨੇ। ਵਰਣ ਕਹਿੰਦੇ ਲੇਖ ਨੂੰ ਅਤੇ ਗੁਰਬਾਣੀ ਕਹਿੰਦੀ ਨਹੀਂ ਭਾਈ ਜਦੋਂ ਸਰੀਰ ਹੀ ਨਹੀਂ ਹੈ ਸਾਡੇ ਵਰਗਾ ਤਾਂ ਫਿਰ ਲੇਖ ਕਿੱਥੋਂ ਹੋਏ। ਗੁਰਬਾਣੀ ਨੇ ਮੋਹਰ ਲਾਈ ਹੈ। ਜੇ ਕੋਈ ਕੱਲ੍ਹ ਨੂੰ ਕਵੇ ਨਾ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਤੋਂ ਵੱਖਰੀ ਤਾਂ ਵੱਖਰੀ ਕਿੱਦਾਂ ਹੈ? ਵਰਣ ਨਹਿਣ ਜੇ ਜਿਹਦੇ ਲੇਖ ਨਹੀਂ ਮੱਥੇ ਦੇ ਅਤੇ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ ਨਿਰਭਉ ਸੋ ਸਿਰ ਨਾ ਹੀ ਲੇਖਾ। ਉਹ ਜਿਹੜਾ ਨਿਰਭਉ ਵਾਹਿਗੁਰੂ ਹੈ ਉਹਦੇ ਮੱਥੇ 'ਤੇ ਲੇਖ ਨਹੀਂ। ਇਹ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖੀ। ਜਾਤ ਨਹਿਣ ਜੇ ਜਾਤ ਕਹਿੰਦੇ ਹਨ ਜਨਮ ਨੂੰ। ਜਾਤ ਕਹਿੰਦੇ ਨੇ ਜਿਹੜੀਆਂ ਦੁਨੀਆਂ 'ਚ ਜਾਤਾਂ ਪਾਤਾਂ ਬੜੀਆਂ ਨੇ। ਫਲਾਨੀ ਜਾਤ ਦਾ ਹੈ। ਇੱਦਾਂ ਵਾਹਿਗੁਰੂ ਜੀ ਦੀ ਜਾਤ ਕੋਈ ਨਹੀਂ। ਅਤੇ ਜਾਤ ਦਾ ਅਰਥ ਹੁੰਦਾ ਜੰਮਣਾ ਪੈਦਾ ਹੋਣਾ। ਪਰਮਾਤਮਾ ਜੰਮਦਾ ਨਹੀਂ ਪੈਦਾ ਨਹੀਂ ਹੁੰਦਾ। ਭਰਮ ਭੂਲੇ ਕਰਤ ਕਚਰਾਇਣ ਜਨਮ ਮਰਨ ਤੇ ਰਹਿਤ ਨਰਾਇਣ। ਜਾਂ ਦਸਵੇਂ ਪਾਤਸ਼ਾਹ ਕੀ ਕਹਿੰਦੇ ਨੇ ਹਰ ਜਨਮ ਮਰਨ ਬਹੀਨ। ਵਾਹਿਗੁਰੂ ਜਨਮ ਮਰਨ ਤੋਂ ਰਹਿਤ। ਅਰ ਪਾਤ ਨਿਹਨ ਜੇਹੇ ਤੇ ਪਾਤ ਕਹਿੰਦੇ ਜੀ ਪੰਗਤੀ ਨੂੰ ਬਰਾਦਰੀ ਨੂੰ। ਸੰਸਾਰ 'ਚ ਬਰਾਦਰੀਆਂ ਬੜੀਆਂ ਨੇ ਵੀ ਇਹਨਾਂ ਨਾਲ ਹੀ ਵਿਆਹ ਕਰਨਾ ਵਾ ਇਸ ਬਰਾਦਰੀ ਨੇ ਇਸ 'ਚ ਹੀ ਕਰਨਾ ਵਾ। ਇੱਕ ਬਰਾਦਰੀ ਜਿਹੜੀ ਆਪਣੀ ਬਰਾਦਰੀ 'ਚ ਵਿਆਹ ਕਰਦੀ ਹੈ ਉਹ ਕੀ ਹੋ ਗਈਆਂ? ਪਾਤ ਪੰਗਤੀ ਬਰਾਦਰੀ ਖਾਨਦਾਨ। ਜਾਂ ਪਾਤ ਦਾ ਅਰਥ ਮਹਾਤਮਾ ਨੇ ਮਹਾਂਪੁਰਖਾਂ ਨੇ ਸੰਤਾਂ ਨੇ ਬਹੁਤਾ ਸੋਹਣਾ ਕੀਤਾ। ਪਾਤ ਮੈਨੇ ਪੱਤਣ, ਪੱਤਣ ਮੈਨੇ ਨਾਸ਼, ਨਾਸ਼ ਮੈਨੇ ਮੌਤ। ਕੀ ਵਾਹਿਗੁਰੂ ਜੀ ਦੀ ਮੌਤ ਹੈ? ਰੱਬ ਮਰ ਜਾਂਦਾ ਹੈ? ਤਾਂ ਮਹਾਰਾਜ ਕਹਿੰਦੇ ਪਾਤ ਨਹਿਣ ਜੇ ਨਹੀਂ ਮਰਦਾ ਹੈ। ਸਤਿਗੁਰੂ ਕੀ ਕਹਿੰਦੇ? ਉਹ ਤਾਂ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕੋ ਸੀ ਭੀ ਸੱਚ। ਜਾਂ ਪਾਤ ਦਾ ਅਰਥ ਹੁੰਦਾ ਪੱਤਨ, ਪੱਤਨ ਮੈਨੇ ਡਿੱਗਣਾ। ਕੋਈ ਚੀਜ਼ ਉੱਚੇ ਥਾਂ ਤੋਂ ਨੀਵੇਂ ਥਾਂ 'ਤੇ ਡਿੱਗ ਪਏ ਉਹ ਕੀ ਹੋ ਗਿਆ? ਪੱਤਨ। ਵਾਹਿਗੁਰੂ ਆਪਣੀ ਵਾਹਿਗੁਰੂ ਪਦਵੀ ਤੋਂ ਡਿੱਗ ਪੈਂਦਾ ਹੈ। ਈਸ਼ਵਰ ਦੀ ਈਸ਼ਵਰ ਪਦਵੀ ਖਤਮ ਹੁੰਦੀ ਕਦੀ? ਜਿਵੇਂ ਦੁਨਿਆਵੀ ਰਾਜੇ ਆ ਨਾ, ਇੱਕ ਰਾਜੇ ਦੀ ਮੌਤ ਹੋ ਗਈ ਜਾਂ ਇੱਕ ਰਾਜਾ ਖਤਮ ਹੋ ਗਿਆ ਦੂਜਾ ਬਹਿ ਗਿਆ ਉਹਦੇ ਥਾਂ 'ਤੇ। ਅੱਜ ਕੱਲ੍ਹ ਤਾਂ ਸਿਸਟਮ ਹੋਰ ਬਣ ਗਿਆ ਨਾ 5 ਸਾਲਾਂ ਵਾਲਾ ਵੀ 5 ਸਾਲਾਂ ਬਾਅਦ ਹੋਰ 5 ਸਾਲਾਂ ਬਾਅਦ ਹੋਰ। ਕੀ ਵਾਹਿਗੁਰੂ ਆਪਣੀ ਈਸ਼ਵਰ ਪਦਵੀ ਤੋਂ ਡਿੱਗਦਾ ਹੈ? ਤਾਂ ਮਹਾਰਾਜ ਕੀ ਕਹਿੰਦੇ ਆ? ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ। ਉਹ ਆਪਣੀ ਈਸ਼ਵਰ ਪਦਵੀ ਤੋਂ ਕਦੀ ਵੀ ਡਿੱਗਦਾ ਨਹੀਂ। ਕਾਇਮ ਦਾਇਮ ਸਦਾ ਪਾਤਸ਼ਾਹੀ, ਹਮੇਸ਼ਾ ਉਹਦੀ ਪਾਤਸ਼ਾਹੀ ਕਾਇਮ ਰਹਿੰਦੀ ਹੈ। ਹਮੇਸ਼ਾ ਉਹਦਾ ਰਾਜ ਭਾਗ ਕਾਇਮ ਰਹਿੰਦਾ ਹੈ। ਉਹ ਦੁਨਿਆਵੀ ਰਾਜਿਆਂ ਵਰਗਾ ਨਹੀਂ ਵੀ ਲੈ ਕੇ ਦੂਜਾ ਬਣ ਗਿਆ ਤੀਜਾ ਬਣ ਗਿਆ।
चौथा बन गया। ते दुनियावी राजियां वांग उन्हूं कोई फिक्र नहीं पिया रहिंदा वी उहदी बादशाहत खत्म हो चली, उहदी सच्ची पातशाही है। तां पात दा अर्थ की कीता, संतां ने पत्तन डिगणा अपनी अवस्था तो अपनी पदवी तो, ईश पदवी तो डिगदा नहीं। ਤਾਂ ਅੱਗੇ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਰੂਪ ਰੰਗ ਅਰ ਰੇਖ ਭੇਖ ਕੋ ਕਹੇ ਨਾ ਸਕਤ ਕਿਹ। ਸੰਪਰਦਾਇ ਮੁਤਾਬਕ ਇਸ ਪੰਕਤੀ ਵਿੱਚ ਕੋ ਕਹਿ ਨਾ ਸਕਤ ਕੇ ਸ਼ਬਦ ਨਾਲ ਲਾਉਣਾ ਅਰਥ ਕਰਨ ਲੱਗਿਆ, ਰੂਪ ਕੋ ਕਹਿ ਨਾ ਸਕਤ ਕੇ, ना कोई कह सकता वा ते ना किसी च शक्ति आ, भुलेखा ना रखे भी मैं कह दूंगा। रंग को कह ना सकत के, रेख भेख को कह ना सकत के, ना किसी च शक्ति है ते ना कोई कह सकता है कि वाहिगुरु का रूप की है, रेख की है, रंग की है, भेख की है। रूप का अर्थ की होया, आकार, जिमें किसी का कद वड्डा हुंदा है, किसी का छोटा हुंदा है, कोई शरीर पतला हुंदा है, कोई शरीर भारा हुंदा है, यह की हो गया रूप, मैंने आकार। वाहिगुरु जी का इदां का कोई आकार नहीं। रंग की हो गया, फारसी दे विच रंग का अर्थ की होया, हरा पीला काला आदक, इदा वाहिगुरु जी का रंग जिदा आप कह दें भी फलाना बंदा बड़ा गोरा है ते फलाने का रंग काला है, जिमें कृष्ण, भगवान कृष्ण काला सी, काले का अर्थ की होंदा कृष्ण। जे सीधा काला कहोगे तो गुस्सा करेगा, जे कह दो आओ कृष्ण जी वह खुश हो जूगा भी मैनू तो रब दसदा हूँ इन्ना नहीं पता भी क्या तेनू भी काला ही है। भगवान कृष्ण जी का रंग पक्का काला हो गया सी, ते काले रंग ते गूढ़े रंग फबदे, वह पीला कपड़ा बड़ा पाउंदे सी, पीली दस्तार, पीला परना, पितंबर कह दिंदे हुंदे सी, पितंबरी जी महाराज आ गए पीले कपड़े पहन। भगवान नू पीला रंग बड़ा पसंद है। जेड़ा विद्वान भाव कढ़दे ना कृष्ण, काला मैंने हनेरा, ते हुण रात पैण लगी, शाम होण लगी, हनेरे च तुसी देखोगे सब कुछ लै हो जाना है। इत्थे कृष्ण का मतलब यह नहीं भी काला कह के तुर गए, इत्थे भाव है जिस वाहिगुरु च सब लै हो जाना है, सब मिल जाना है, संसार जिथों पैदा होया जिदे जाके मिल जाना है, वह की हो गया कृष्ण, जिहड़ा अंतरीव अर्थ विद्वान कढ़दे ने। ते साइंस कहिंदी आ 80% दुनिया डार्क मैटर तो बनी आ, कालक तो। तुसी देखो थोड़ा जा ही है जिहड़ा जानकारी च आ रहा, बाकी ब्रह्मांड च हनेरा ही हनेरा है। धार्मिक ग्रंथां च सत समुंदर मने, हुण सत्तां समुंदरां विच की लिखिया वा भी एक समुंदर की है शराब दा, हुण मैनू दिखाओ शराब दा समुंदर कित्थे है। फिर जन्म साखी च भाई बाला साहब ने की लिखा है, एक समुंदर शराब का, सत समुंदर मने आ ना, ये शास्त्रां च लिखा भी कोई किसी का, कोई किसी का, कोई किसी का, तो एक शराब का, एक दुध का। हुण साइंस ने जाके लभ्या भी शराब का समुंदर धरती ते नहीं, आसमान च, एक गलैक्सी इदा की है जिदे विच शराब के सारे गुण ने, ते उदे तो अगे दूजे ग्रह बनते हैं। अज भी तुसी स्पेस की कुछ सर्च करो, खोज करो इंटरनेट पर, वो कहणगे शराब का समुद्र आसमान च,
ਜਿੱਥੋਂ ਬਾਕੀ ਗ੍ਰਹਿ ਬਣਦੇ ਸਾਰੇ। ਇਹ ਨਹੀਂ ਵੀ ਉੱਥੇ ਬੋਤਲਾਂ 'ਚ ਪਾ ਕੇ ਰੱਖੀ ਆ, ਮਹਿਫਲ ਲੱਗੀ ਆ, ਉਸ ਪੌਣ ਪਾਣੀ ਦੇ ਵਿੱਚ ਉਸ ਵਾਤਾਵਰਨ 'ਚ ਉਨੇ ਗੁਣ ਨੇ ਜਿੰਨੇ ਸ਼ਰਾਬ 'ਚ ਗੁਣ ਨੇ, ਉਹ ਸਾਰੇ ਹੈਗੇ ਨੇ ਉਹਦੇ 'ਚ। ਤਾਂ ਇਸ ਪ੍ਰਕਾਰ 80% ਧਰਤੀ ਜਾਂ ਬ੍ਰਹਿਮੰਡ ਜਿਹੜਾ ਡਾਰਕ ਮੈਟਰ ਤੋਂ ਬਣਿਆ ਹੋਇਆ, ਸਪੇਸ ਦੇ ਵਿੱਚ ਡਾਰਕ ਮੈਟਰ ਹੀ ਹੈ, ਉਹ ਕੀ ਹੋ ਗਿਆ? ਕ੍ਰਿਸ਼ਨ ਭਾਵ ਜਿਹਦੇ ਵਿੱਚ ਸਭ ਕੁਝ ਲੈ ਹੋ ਜਾਣਾ, ਜਾ ਕੇ ਚਲੇ ਜਾਣਾ ਹੈ ਸਾਰਾ। ਇੱਦਾਂ ਵਾਹਿਗੁਰੂ ਜੀ ਨੂੰ ਤੁਸੀਂ ਕਹਿ ਸਕਦੇ ਹਾਂ ਵੀ ਉਹ ਗੋਰਾ ਵਾ, ਉਹ ਕਾਲਾ ਵਾ, ਤਾਂ ਮਹਾਰਾਜ ਕਹਿੰਦੇ ਇੱਦਾਂ ਕੋਈ ਵੀ ਨਹੀਂ ਕਹਿ ਸਕਦਾ ਹੈ, ਕਿਉਂ? ਪੰਜ ਭੂਤਕ ਸਰੀਰ ਹੀ ਨਹੀਂ। ਅਰ ਰੇਖ ਭੇਖ, ਰੇਖਾ ਦਾ ਪਹਿਲਾਂ ਵੀ ਜ਼ਿਕਰ ਆਇਆ ਹੈ, ਹੁਣ ਫਿਰ ਕਰਦੇ ਮਹਾਰਾਜ। ਜਿਨ੍ਹਾਂ ਰੇਖਾ ਤੋਂ ਜੋਤਸ਼ੀ ਭਵਿੱਖ ਦੱਸਦਾ, ਇਹੋ ਜਿਹੀਆਂ ਰੇਖਾ ਨਹੀਂ। ਭੇਖ ਖਾਸ ਨਿਸ਼ਾਨੀ, ਹਰ ਸੰਪਰਦਾ ਦਾ ਭੇਖ ਹੁੰਦਾ ਹੈ। ਕੋਈ ਕਿਸੇ ਤਰ੍ਹਾਂ ਦੇ ਕੱਪੜੇ ਪਾਉਂਦੀ ਹੈ, ਕੋਈ ਕਿਸੇ ਤਰ੍ਹਾਂ ਦੇ ਕੱਪੜੇ ਪਾਉਂਦੀ ਹੈ। ਸੰਨਿਆਸੀਆਂ ਦਾ ਭੇਖ ਹੈ, ਵਿਰਾਗੀਆਂ ਦਾ ਭੇਸ ਹੈ, ਉਦਾਸੀਆਂ ਦਾ ਭੇਖ ਹੈ, ਨਿਰਮਲਿਆਂ ਦਾ ਭੇਖ ਹੈ। ਯੋਗੀ ਨੇ, ਜੰਗਮ ਨੇ, ਸਰੇਵੜੇ ਨੇ। ਤਾਂ ਮਹਾਰਾਜ ਇਸ ਭੇਖ ਦੇ ਵਿੱਚ ਨਹੀਂ, ਵਾਹਿਗੁਰੂ ਕਿਸੇ ਭੇਖ ਦੇ ਅਧੀਨ ਨਹੀਂ ਹੈ। ਤਾਂ ਸੱਚੇ ਪਾਤਸ਼ਾਹ ਕੀ ਕਹਿੰਦੇ ਹਨ? ਕੋਊ ਕਹਿ ਨਾ ਸਕਤ ਕੇ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੂੰ ਵੀ ਪੁੱਛਿਆ ਸੀ ਕਿ ਹਿੰਦੂ ਚੰਗਾ ਕਿ ਮੁਸਲਮਾਨ? ਸਵਾਲ ਕਰਨ ਵਾਲਾ ਇੱਦਾਂ ਦਾ ਸਵਾਲ ਕਰਦਾ ਹੈ ਕਿ ਇਹ ਵਿੱਚ ਫਸ ਜਾਵੇ। ਅਗਲਿਆਂ ਪੁੱਛਿਆ ਵੀ ਉੱਥੇ ਜਿੱਥੇ ਪਤਾ ਹੈ ਵੀ ਧੌਣ ਲਾ ਦੇਣੀ ਹੈ। ਕਿੱਥੇ ਪੁੱਛਿਆ ਸੀ? ਮੱਕੇ 'ਚ। ਕਿਸੇ 'ਚ ਜੁਰਤ ਹੈ? ਗੁਰੂ ਤਾਂ ਬੜੇ ਬਣੇ ਫਿਰਦੇ ਨੇ, ਆਪਣੇ ਆਪ ਨੂੰ ਬ੍ਰਹਮ ਗਿਆਨੀ ਵੀ ਬੜੇ ਅਖਵਾਉਂਦੇ। ਕੋਈ ਮੱਕੇ ਦੀ ਧਰਤੀ 'ਤੇ ਜਾ ਕੇ ਕਹੂਗਾ ਕਿ ਮੁਸਲਮਾਨ ਚੰਗਾ ਨਹੀਂ? ਧੰਨ ਗੁਰੂ ਨਾਨਕ ਦੇਵ ਸਾਹਿਬ ਨੂੰ ਪੁੱਛਿਆ ਹਿੰਦੂ ਚੰਗਾ ਕਿ ਮੁਸਲਮਾਨ? ਮਹਾਰਾਜ ਨੇ ਆਖਿਆ ਜਿਹਦੇ ਕੰਮ ਚੰਗੇ ਨੇ ਉਹ ਹੀ ਚੰਗਾ ਹੈ। ਇਸ ਤਰ੍ਹਾਂ ਕੋਈ ਚੰਗਾ ਨਹੀਂ। ਇਹ ਕੀ ਸੀ? ਸਤਿਗੁਰਾਂ ਦਾ ਸਰਬ ਸਾਂਝਾ ਜਵਾਬ। ਧਰਮ ਦੇ ਬੰਦੇ ਉਹੀ ਚੰਗੇ ਨੇ ਜਿਹੜੇ ਕੰਮ ਚੰਗੇ ਕਰਨ। ਵਿਸਥਾਰ ਦੇ ਵਿੱਚ ਨਾ ਜਾਵਾਂ ਤਾਂ ਮਹਾਰਾਜ ਕਿਸੇ ਭੇਖ ਦੇ ਵਿੱਚ ਨਹੀਂ ਵੀ ਆਹ ਕੱਪੜੇ ਪਾ ਲਓ ਤੇ ਰੱਬ ਮਿਲ ਜੂਗਾ। ਜਿੱਦਾਂ ਇੱਕ ਆਪਣਾ ਉਹ ਸੱਜਣ ਹੁੰਦਾ ਸੀ, ਉਹਨੇ ਪਹਿਲਾਂ ਮਾਲਾ ਸਿਰ 'ਤੇ ਬੰਨ੍ਹੀ। ਉਹਦਾ ਇਰਾਦਾ ਵੀ ਸ਼ਾਇਦ ਨਵਾਂ ਨਵਾਂ ਸਿੰਘ ਬਣਿਆ ਸੀ, ਸਿਰ 'ਤੇ ਬੰਨਿਆ ਹੀ ਸ਼ਾਇਦ ਰੱਬ ਮਿਲ ਪੈਂਦਾ। ਉਹ ਗੱਲ ਬਣੀ ਨਾ ਸਿਰ 'ਤੇ, ਵਾਹਵਾ ਚਿਰ ਬੰਨ ਕੇ ਰੱਖੀ। ਫਿਰ ਇੱਕ ਵਾਰੀ ਮੈਨੂੰ ਮਿਲਿਆ, ਫਿਰ ਗੱਲ 'ਚ ਪਾਈ ਉਹਨੇ। ਉਹਨੂੰ ਸ਼ਾਇਦ ਭੁਲੇਖਾ ਸੀ ਵੀ ਸ਼ਾਇਦ ਗੱਲ 'ਚ ਪਾਇਆ ਰੱਬ ਮਿਲ ਜਾਂਦਾ ਹੈ। ਫਿਰ ਉਹਨੇ ਗੁੱਟ 'ਤੇ ਬੰਨ ਲਈ ਦੂਜੇ ਤੀਜੇ ਸਾਲ, ਬਈ ਹੁਣ ਇੱਥੇ ਵੀ ਬੰਨ ਕੇ ਵੇਖ ਲਈ। ਹੋਰ ਤੇ ਤਿੰਨ ਜਗ੍ਹਾ 'ਤੇ ਪਾਉਂਦੇ ਆ, ਜਾਂ ਕਿਸੇ ਨੇ ਸਿਰ 'ਤੇ ਪਾਈ ਹੁੰਦੀ, ਕਿਸੇ ਨੇ ਗੱਲ 'ਚ ਪਾਈ ਹੁੰਦੀ, ਕਿਸੇ ਨੇ ਗੁੱਟ 'ਤੇ ਬੰਨ੍ਹੀ ਹੁੰਦੀ। ਪਰ ਗੱਲ ਬਣੀ ਨਾ। ਅਖੀਰ ਫਿਰ ਹੱਸ ਕੇ ਕਹਿਣ ਲੱਗਾ, ਫੇਰ ਨਹੀਂ ਪਈ ਆ, ਉੱਦਾਂ 'ਤੇ ਕੋਈ ਗੱਲ ਬਣੀ ਨਹੀਂ ਆ। ਮਾਲਾ ਭਾਵੇਂ ਸਿਰ 'ਤੇ ਪਾ ਲਾ, ਭਾਵੇਂ ਗੱਲ 'ਚ ਪਾ ਲਾ, ਭਾਵੇਂ ਗੁੱਟ 'ਤੇ ਬੰਨ ਲਾ, ਜਿੰਨਾ ਚਿਰ ਨਾਮ ਨਹੀਂ ਜਪਦਾ ਮਾਲਾ ਇਕੱਲਾ ਕੀ ਕਰੂਗੀ। ਜ਼ਰੂਰੀ ਨਹੀਂ ਆ ਵੀ ਧਰਮ ਦੇ ਤੁਸੀਂ ਕੱਪੜੇ ਪਾ ਲਏ, ਧਰਮ ਦੇ ਚਿੰਨ੍ਹ ਪਾ ਲਏ ਅਤੇ ਰੱਬ ਮਿਲੇਗਾ। ਮਹਾਰਾਜ ਕਹਿੰਦੇ ਉਹ ਕਿਸੇ ਭੇਖ ਦੇ ਅਧੀਨ ਨਹੀਂ, ਉਹ ਬੰਦਗੀ ਕਮਾਈ ਕਰਕੇ ਮਿਲਦਾ। ਦਸਵੇਂ ਪਾਤਸ਼ਾਹ ਨੇ ਇਸ ਗੱਲ ਉੱਤੇ ਬਹੁਤ ਜ਼ੋਰ ਦਿੱਤਾ, ਇੱਕ ਨਾਮ ਬਿਨਾ ਨਹੀਂ ਕੋਟ ਬ੍ਰਿਤੀ ਇਮ ਵੇਦ ਵਿਚਾਰਤ ਸਾਰ ਸਾਰ ਉਸਤੀ ਜੋ ਵਾਰ ਰਸ ਕੇ ਚਸਕੇ ਰਸ ਹੈ।
ते वो भूल ना काल फदा फस है ਤਾਂ ਗਰੀਬ ਨਵਾਜ ਕੀ ਕਹਿੰਦੇ ਹਨ ਉਹ ਭੇਖ ਦੇ ਅਧੀਨ ਨਹੀਂ ਵੀ ਆਹ ਕੱਪੜੇ ਪਾਲੇ ਤੇ ਸ਼ਾਇਦ ਰੱਬ ਹੀ ਮਿਲ ਗਿਆ ਤੇ ਕਈ ਇਹੋ ਜਿਹੇ ਸਾਧੂ ਵੀ ਨੇ ਜਿਹੜੇ ਕੱਪੜੇ ਪਾਉਂਦੇ ਹੀ ਨਹੀਂ ਨੰਗੇ ਹੀ ਰਹਿੰਦੇ ਨੇ ਜਿਨ੍ਹਾਂ ਨੇ ਦਿਸ਼ਾ ਰੂਪ ਬਸਤਰ ਬਣਾਏ ਨੇ ਉਹਨਾਂ ਦੇ ਕੱਪੜੇ ਫਿਰ ਕਿਹੜੇ ਹੋਏ ਦਿਸ਼ਾ ਰੂਪ ਬਸਤਰ ਨੰਗੇ ਸਾਧੂਆਂ ਦੇ ਵੀ ਭੇਖ ਦੇ ਅਧੀਨ ਨਹੀਂ ਤਾਂ ਕੋ ਕਹਿ ਨਾ ਸਕਤ ਕਿਹ ਨਾ ਕੋਈ ਕਹਿ ਸਕਦਾ ਹੈ ਨਾ ਕੋਈ ਕਹਾ ਸਕਦਾ ਹੈ ਅਤੇ ਨਾ ਹੀ ਕਿਸੇ 'ਚ ਸ਼ਕਤੀ ਇੰਨੀ ਹੈ ਕਿ ਵਾਹਿਗੁਰੂ ਜੀ ਦੇ ਰੂਪ ਨੂੰ ਰੰਗ ਨੂੰ ਰੇਖ ਨੂੰ ਭੇਖ ਨੂੰ ਕੋਈ ਦੱਸ ਸਕੇ ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹੀਜੈ ਅਚਲ ਮੂਰਤ ਹੁਣ ਸੰਪਰਦਾਇ ਮੁਤਾਬਕ ਹਰੇਕ ਤੁਕ ਦੇ ਸ਼ਬਦ ਦੇ ਨਾਲ ਲਾਉਣਾ ਕਹਿਜੈ ਅਚਲ ਮੂਰਤ ਕਹਿਜੈ ਅਰਥ ਕਰਨ ਲੱਗਿਆ ਅਨੁਭਵ ਪ੍ਰਕਾਸ਼ ਕਹਿਜੈ ਅਨੁਭਵ ਪ੍ਰਕਾਸ਼ ਕਹਿਜੈ ਅਮਿਤੋਜ ਕਹਿਜੈ ਅਰਥ ਕਰਨ ਲੱਗਿਆ ਕਹਿਜੇ ਦਾ ਅਨਵੈ ਹਰੇਕ ਸ਼ਬਦ ਨਾਲ ਕਰਨਾ ਹੈ ਸੰਤਾਂ ਮਹਾਤਮਾ ਦਾ ਤਰੀਕਾ ਹੈ ਸੋਹਣਾ ਅਰਥ ਕਰਨ ਦਾ ਤਾਂ ਗਰੀਬ ਨਵਾਜ ਕੀ ਕਹਿੰਦੇ ਦਸਵੇਂ ਪਾਤਸ਼ਾਹ ਅਕਾਲ ਪੁਰਖ ਦੇ ਪੁਜਾਰੀ ਵਾਹਿਗੁਰੂ ਜੀ ਦਾ ਸਰਗੁਣ ਸਰੂਪ ਅਚਲ ਅਚਲ ਮੈਨੇ ਚਲਾਏ ਮਾਨ ਤੋਂ ਰਹਿਤ ਜਾਂ ਅੱਚ ਅਲ ਚੱਚੇ ਚੋਂ ਕੱਢਿਆ ਐੜਾ ਤੇ ਕੀ ਬਣ ਗਿਆ ਅੱਚ ਅਲ ਅਰਥ ਕਰ ਲੱਗਿਆ ਅੱਚ ਮੈਨੇ ਖਾਣਾ ਅਲ ਮੈਨੇ ਤ੍ਰਿਪਤੀ ਰੱਜ ਜਾਣਾ ਅੱਗੇ ਪਿਆ ਹੈ ਮੂਰਤ ਹੁਣ ਜੇ ਆਪਾਂ ਕਰਾਂਗੇ ਵੀ ਅਚਲ ਮੂਰਤੀ ਚਲਾਏ ਮਾਨ ਤੋਂ ਰਹਿਤ ਖਤਮ ਹੋਣ ਤੋਂ ਰਹਿਤ ਚੱਲਣ ਤੋਂ ਰਹਿਤ ਡਿੱਗਣ ਤੋਂ ਰਹਿਤ ਜਾਣ ਤੋਂ ਰਹਿਤ ਮੂਰਤੀ ਅਤੇ ਮੂਰਤੀ ਜਿਹੜੀ ਹੁੰਦੀ ਹੈ ਉਹ ਤਾਂ ਟੁੱਟ ਜਾਂਦੀ ਹੈ ਤਾਂ ਵਿਦਵਾਨ ਕਹਿੰਦੇ ਨੇ ਵੀ ਜਿਹੜਾ ਐੜਾ ਸ਼ਬਦ ਆ ਐੜਾ ਅੱਖਰ ਆ ਇਹ ਹਰ ਇੱਕ ਅੱਖਰ ਦੇ ਵਿੱਚ ਮੌਜੂਦ ਹੈ ਸੂਖਮ ਰੂਪ 'ਚ ਤਾਂ ਲੱਲੇ 'ਚੋਂ ਫਿਰ ਕੱਢਿਆ ਐੜਾ ਉਹ ਲੱਗ ਗਿਆ ਮੂਰਤ ਦੇ ਅੱਗੇ ਜਾ ਕੇ ਕੀ ਬਣ ਗਿਆ ਆਹ ਮੂਰਤੀ ਅਚਲ ਚਲਾਏ ਮਾਨ ਤੋਂ ਰਹਿਤ ਹੈ ਅਤੇ ਆਹ ਮੂਰਤੀ ਉਹ ਮੂਰਤੀ ਨਹੀਂ ਕਿਉਂ ਜਿਹੜੀ ਬਣੀ ਹੈ ਉਹ ਭੱਜਣੀ ਹੈ ਉਹ ਇੱਦਾਂ ਦਾ ਨਹੀਂ ਵੀ ਸਾਡੇ ਵਾਂਗ ਪੈਦਾ ਹੋਇਆ ਅਤੇ ਖਤਮ ਹੋਣ ਵਾਲਾ ਹੈ ਆਹ ਮੂਰਤ ਹੈ ਜਾਂ ਫਿਰ ਅਚਲ ਮੂਰਤੀ ਅੱਚ ਅਲ ਅੱਚ ਮੈਨੇ ਖਾਣਾ ਅਲ ਮੈਨੇ ਰੱਜਣਾ ਮੂਰਤੀ ਮੈਨੇ ਸਰੂਪ ਵਾਹਿਗੁਰੂ ਜੀ ਦਾ ਇੱਦਾਂ ਦਾ ਸਰੂਪ ਹੈ ਕਿ ਉਹ ਬਾਹਰਲੇ ਖਾਣੇ ਦੀ ਤ੍ਰਿਪਤੀ ਤੋਂ ਰਹਿਤ ਹੈ ਉਹਨੂੰ ਲੋੜ ਨਹੀਂ ਬਾਹਰਲੀਆਂ ਰੋਟੀਆਂ ਦੀ ਉਹਦਾ ਸਰੀਰ ਸਾਡੇ ਵਾਂਗ ਨਹੀਂ ਵੀ ਜੇ ਪਾਣੀ ਨਾ ਪੀਤਾ ਰੋਟੀ ਨਾ ਖਾਧੀ ਤਾਂ ਜਾਨ ਨਿਕਲ ਜਾਣੀ ਸਿਰਫ ਭਾਵਨਾ ਕਰਕੇ ਗੁਰਸਿੱਖਾਂ ਦੀ ਇੱਛਾ ਪੂਰੀ ਕਰਦਾ ਹੈ ਨਹੀਂ ਤਾਂ ਐਸਾ ਸਰੂਪ ਹੈ ਨਾ ਤੇ ਇਸ ਭੁੱਖ ਪਿਆਸ ਰੱਜਾ ਧਾਇਆ ਨਾ ਉਹਨੂੰ ਕੋਈ ਭੁੱਖ ਹੈ ਨਾ ਕੋਈ ਪਿਆਸ ਹੈ ਤਾਂ ਅਨੁਭਵ ਪ੍ਰਕਾਸ਼ ਅਨੁਭਵ ਅਨੁਭਵ ਦਾ ਅਰਥ ਕੀ ਹੋਇਆ ਨਿੱਜੀ ਤਜਰਬਾ ਐਸਾ ਗਿਆਨ ਬਾਹਰਲੇ ਸੰਸਕਾਰ ਤੋਂ ਰਹਿਤ ਉਹਦਾ ਪ੍ਰਕਾਸ਼ ਅਨੁਭਵ ਦੇ ਵਿੱਚ ਹੁੰਦਾ ਹੈ ਜਿਵੇਂ ਕਿਸੇ ਨੇ ਕੋਈ ਚੀਜ਼ ਖਾਧੀ ਉਹ ਦੱਸ ਤਾਂ ਸਕਦਾ ਵੀ ਆਹ ਚੀਜ਼ ਖਾਧੀ ਪਰ ਉਹਦਾ ਸਵਾਦ ਨਹੀਂ ਦੱਸ ਸਕਦਾ ਜੇ ਦੱਸ ਵੀ ਦੇਵੇ ਆਉਣ ਨਹੀਂ ਲੱਗਾ ਜਿੰਨਾ ਚਿਰ ਅਗਲਾ ਨਹੀਂ ਖਾਂਦਾ
ਤਾਂ ਜਿਹੜਾ ਵਾਹਿਗੁਰੂ ਜੀ ਦਾ ਰਾਸ ਹੈ ਹੋਰ ਕਿਸੇ ਨੂੰ ਦੱਸ ਨਹੀਂ ਸਕਦਾ। ਜੇ ਦੱਸੇ ਤੇ ਫਿਰ ਮੰਨਿਆ ਨਹੀਂ ਜਾਂਦਾ ਹੈ, ਕਿਉਂ ਦੱਸਣ ਵਾਸਤੇ ਉਹੋ ਹੀ ਦੁਨਿਆਵੀ ਸ਼ਬਦ ਵਰਤੇਗਾ ਤੇ ਦੁਨਿਆਵੀ ਸ਼ਬਦ ਜਿਹੜੇ ਨੇ ਉਹ ਪੂਰੇ ਨਹੀਂ ਉਤਰਨਗੇ ਉਹਦੇ ਉੱਤੇ। ਕਥਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦਸਵੇਂ ਪਾਤਸ਼ਾਹ ਵੀ ਕਹਿੰਦੇ ਜੇਤੇ ਵੱਡੋ ਗਿਆਨੀ ਤੈਨੂੰ ਜਾਨੀ ਪੈ ਬਖਾਨੀ ਨਾ ਹੈ। ਜਾਣਦੇ ਨੇ ਪਰ ਦੱਸ ਨਹੀਂ, ਪੈ ਬਖਾਨੀ ਨਾ ਹੈ, ਦੱਸ ਨਹੀਂ ਸਕਦੇ। ਤਾਂ ਸਿਰਫ ਅਨੁਭਵ ਦੇ ਵਿੱਚ ਪ੍ਰਕਾਸ਼ ਜਾਣਿਆ ਜਾਂਦਾ, ਅਨੁਭਵ ਦੇ ਵਿੱਚ ਆਉਣ ਵਾਲਾ ਹੈ। ਜਿਹਨੂੰ ਵਾਹਿਗੁਰੂ ਮਿਲਿਆ ਉਹ ਹੋਰ ਕਿਸੇ ਨੂੰ ਨਹੀਂ ਦੱਸ ਸਕਦਾ, ਜੇ ਦੱਸੇ ਤੇ ਕਹਿਣ 'ਚ ਆਉਂਦਾ ਨਹੀਂ। ਕੁਝ ਉਹਦੀਆਂ ਨਿਸ਼ਾਨੀਆਂ ਦੱਸੀਆਂ ਨੇ ਗੁਰਬਾਣੀ 'ਚ, ਜਿਵੇਂ ਇੱਕ ਮਹਾਨ ਮਹਾਂਰਿਸ਼ੀ ਹੋਏ ਨਾ ਯਾਗਵਲਕ, ਉਹਨਾਂ ਨੂੰ ਸਭਾ ਦੇ ਵਿੱਚ ਬਹੁਤ ਜ਼ਿਆਦਾ ਸਵਾਲ ਕੀਤੇ, ਉਹਨਾਂ ਹਰ ਸਵਾਲ ਦਾ ਜਵਾਬ ਦਿੱਤਾ, ਪਰ ਜਦੋਂ ਉਹਨਾਂ ਨੂੰ ਵਾਹਿਗੁਰੂ ਦੀ ਗੱਲ ਪੁੱਛੀ ਉਹ ਚੁੱਪ ਹੋ ਗਏ ਅਤੇ ਪੁੱਛਣ ਵਾਲੇ ਨੂੰ ਬਾਂਹ ਫੜ ਕੇ ਪਾਸੇ ਲੈ ਗਏ। ਉਹ ਸਾਰੀ ਸਭਾ 'ਚ ਜਵਾਬ ਨਹੀਂ ਦਿੱਤਾ ਉਹਨਾਂ, ਬਾਕੀ ਜੋ ਪੁੱਛਿਆ ਉਹਨਾਂ ਵਿਦਵਾਨਾਂ ਦੀ ਸਭਾ 'ਚ ਦੱਸਿਆ। ਜਦੋਂ ਉਹਨਾਂ ਨੂੰ ਬ੍ਰਹਮ ਬਾਰੇ ਪੁੱਛਿਆ, ਵਾਹਿਗੁਰੂ ਜੀ ਬਾਰੇ ਪੁੱਛਿਆ ਤਾਂ ਉਹ ਚੁੱਪ ਹੋ ਗਏ। ਇੱਕ ਉੱਥੇ ਨਾਸਤਕ ਬੈਠਾ ਸੀ ਜਿਹੜਾ ਉਹਨਾਂ ਨਾਲ ਈਰਖਾ ਕਰਦਾ ਸੀ, ਵਿਦਵਾਨ ਉਹ ਵੀ ਬੜਾ ਸੀ ਪਰ ਉਹ ਈਰਖਾ ਵੀ ਕਰਦਾ ਸੀ। ਉਹਨੇ ਗੱਲ ਉਡਾ ਦਿੱਤੀ ਕਿ ਯਾਗਵਲਕ ਨੂੰ ਵੇਖੋ ਜਵਾਬ ਨਹੀਂ ਆਇਆ, ਪਰ ਜਿਹੜੇ ਸਿਆਣੇ ਵਿਦਵਾਨ ਸੀ ਉਹ ਹੱਸ ਪਏ, ਉਹ ਕਹਿੰਦੇ ਇਹਦਾ ਜਵਾਬ ਹੀ ਚੁੱਪ ਆ, ਵੀ ਜਿਹਨੇ ਰੱਬ ਨੂੰ ਪਾ ਲਿਆ ਉਹ ਬੋਲ ਕੇ ਦੱਸ ਨਹੀਂ ਸਕਦਾ। ਉਹ ਕਹਿੰਦੇ ਐਵੇਂ ਈਰਖਾ 'ਚ ਸੜਿਆ ਫਿਰਦਾ ਵਾ, ਇਹਦਾ ਜਵਾਬ ਹੀ ਚੁੱਪ ਆ। ਜਿਉਂ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ, ਉਹਨੇ ਰੌਲਾ ਪਾ ਤਾ ਯਾਗਵਲਕ ਜੀ ਨੂੰ, ਇਹ ਜਵਾਬ ਹੀ ਨਹੀਂ ਆਇਆ। ਜਿਹੜੇ ਨਾਲ ਦੇ ਸੱਤ ਪੁਰਖ ਸੀ ਉਹ ਕਹਿੰਦੇ ਇਹਦਾ ਜਵਾਬ ਹੀ ਚੁੱਪ ਆ। ਤਾਂ ਅਨੁਭਵ ਪ੍ਰਕਾਸ਼, ਜਿਹੜਾ ਅਨੁਭਵ ਦੇ ਵਿੱਚ ਜਾਣਿਆ ਜਾਂਦਾ ਹੈ, ਸਵੈ ਸੰਵੇਦ ਹੈ ਪਰ ਸੰਵੇਦ ਨਹੀਂ ਮੰਨਿਆ ਜਾ ਸਕਦਾ। ਜਾਂ ਫਿਰ ਸੱਚੇ ਪਾਤਸ਼ਾਹ ਕਹਿੰਦੇ ਹਨ ਅਨੁਭਵ ਪ੍ਰਕਾਸ਼ ਕਹੇ ਜੈ ਕਿਹਾ ਜਾਂਦਾ ਹੈ। ਅਨ ਹੋਰ ਭਉ ਤੋਂ ਰਹਿਤ, ਭਉ ਮੈਨੇ ਡਰ ਤੋਂ ਰਹਿਤ, ਜਾਂ ਅਨ ਜਿਹੜੇ ਹੋਰ ਨੇ ਉਹ ਉਹਦੇ ਡਰ ਦੇ ਵਿੱਚ ਨੇ, ਉਹਦੇ ਭੈ ਦੇ ਵਿੱਚ ਨੇ, ਉਹਦੇ ਹੁਕਮ ਦੇ ਵਿੱਚ ਨੇ। ਜਿਵੇਂ ਬਾਣੀ ਕਹਿੰਦੀ ਹੈ ਨਾ ਕਿ ਡਰਪੈ ਧਰਤ ਆਕਾਸ ਨਖੱਤਰਾ, ਡਰਪੈ ਇੰਦਰ ਵਿਚਾਰਾ, ਪੌਣ ਪਾਣੀ ਬੈਸੰਤਰ ਡਰਪੈ, ਸਿਰ ਉਪਰ ਅਮਰ ਕਰਾਰਾ, ਰਾਜਸ ਸਾਤਕ ਤਾਮਸ ਡਰਪੈ, ਕੇਤੇ ਰੂਪ ਪਾਇਆ, ਛਲ ਬਪੁਰੀ ਇਹ ਕੌਲਾ ਡਰਪੈ, ਅਤ ਡਰਪੈ ਧਰਮ ਰਾਇਆ, ਅਤੇ ਤੈਤਰੀਏ ਉਪਨਿਸ਼ਦ ਦੇ ਵਿੱਚ ਐਸੀ ਵਿਆਖਿਆ ਦੇ ਬਚਨ ਆਉਂਦੇ ਨੇ ਵੀ ਭੈਦਸ ਅਗਨੀ ਸਤਪਤੀ, ਭੈ ਦੇ ਵਿੱਚ ਹੀ ਅੱਗ ਜਿਹੜੀ ਹੈ ਉਹ ਬਲਦੀ ਪਈ ਹੈ, ਅਤੇ ਭੈ ਦੇ ਵਿੱਚ ਹੀ ਸੂਰਜ ਲਿਸ਼ਕ ਰਿਹਾ ਹੈ। ਉਹ ਤਾਂ ਇੱਥੋਂ ਤੱਕ ਕਹਿ ਦਿੰਦੇ ਭੈ ਦੇ ਵਿੱਚ ਹੀ ਇੰਦਰ ਬੱਦਲ ਮੀਂਹ ਪਾਉਂਦੇ ਨੇ, ਅਤੇ ਭੈ ਦੇ ਵਿੱਚ ਹੀ ਹਵਾ ਚੱਲਦੀ ਹੈ, ਅਤੇ ਪੰਜਵੀਂ ਮੌਤ ਵੀ ਭੈ 'ਚ ਆ, ਮ੍ਰਿਤਿਊ ਧਾਵਤੀ ਪੰਚਮਾ, ਪੰਜਵੀਂ ਮੌਤ ਵੀ ਉਹਦੇ ਭੈ 'ਚ ਆ।
सब कुछ भै च ही है। वाहिगुरु जी दे भै विच भै विच पवन वह सदवाओ, भै विच चले लख दरियाओ, भै विच अगन कढे बेगार, भै विच धरती दबी भार। ता सतगुरु की कहिंदे हन, सगल समगरी डरह व्यापी बिन डर करणे हारा, अन होर भौ मैंने डरदे विच ने सारे। प्रकाश देखे जाते ने, देखण विच आउंदे ने कि सब उहदे भै च ने, हुक्म च ने। कहो नानक भगतन का संगी भगत सोह है दरबारा। ता सारा संसार उहदे भै च है। ते उपनिषदां च एक गल कमाल दी लिखी आ, मौत भी उहदे भै च। काल हूं के काल महाकाल हूं के काल है, मौत भी उहदे भै च। ता इस प्रकार महापुरशां बड़े अर्थ कीते ने, अनुभव प्रकाश। अगे कहिंदे ने अमित तोज कहिजै, अमित जमा ओज, ओज कहिंदे बल नूं, ताकत नूं। अमित कहिंदे मिणती तो रहत, उहदे विच ओज बल है, ताकत है, शक्ति है, बरकत। गुरु साहब की ने समुंदर ते जेड़ियां बरकतां गुरसिखां तो ने, महात्मा तो ने। जिवें समुंदर विच्चों एक दो चार बाल्टियां कोई पानी दियां कढ लवे, समुंदर नूं की फर्क पैंदा है। गुरु साहब इन्नियां बरकतां दे मालक ने, अमित मिणती तो रहत ओज बल वाले हन। जे अमित शब्द का अर्थ वखरा करिए ओज नालों, ऐड़ा मैंने रहत, मित मैंने मर्यादा, उहदी मर्यादा समझ नहीं आउंदी, उह किसी मर्यादा च नहीं बझा होया। उह दुनियावी किसी भी मर्यादा च नहीं आउंदा है। जिवें महाराज जी कहिंदे ना, राजा सिरम मित नहीं जानी तेरी, हे वाहिगुरु तेरी मित मर्यादा नहीं कोई जान सकता, तेरे संतन की हो चेरी। ता ऐसा वो वाहिगुरु परमेश्वर कहिजै कहा जाता है। कोट इंदर इंदरान साहे साहान गणिजै। इस तुक दे अर्थ कर लग्या महापुरश, कहिंदे गणिजै नूं, गणिजै शब्द नूं हरेक नाल अन्वय करो। कोट इंद्र इंद्राण गणिजै, कोट साहे साहान गणिजै अर्थ कर लगे। इंद्र की हो गया देवतियां दा राजा, इंद्राण की हो गया उहदा बहुवचन, जां दुनियावी तौर ते इंद्र की है रजिया होया, वह की है राजा, दुनियावी राजे। ता कोट इंद्र इंद्राण साहे साहान गणिजै, गणिजै गिणिया जांदा है ओ करोड़ां इंद्रां दा वी इंद्र। करोड़ां इंद्र एक बन्ने खड़े कर लो, वाहिगुरु दे बराबर नहीं। ते जे इंद्र दा अर्थ करिए जिन्हों इंद्रियां दे विषय मिले ने, ते सब तो ज्यादा इंद्रियां दे विषय किहदे पूरे हुंदे आ, दुनियावी राजिआं दे। जिन्हां कोले पैसा ओह की हो गया राजा, वो राजियां दा भी राजा है, करोड़ां बादशाहां दा भी श्रोमणी बादशाह है। इसे तरह साहे साहान फारसी दे विच शाह की है बादशाह, वो करोड़ां बादशाहां दा भी बादशाह कहा जाता है, गणिजै गिणिया जाता है। करोड़ां बादशाह उहदे बराबर नहीं। ते पंजाबी दे विच साहे साहण दा अर्थ की होया, शाहूकार। शाह की हो गया शाहूकार, करोड़ां शाहूकार भी उहदे बराबर नहीं। वह शाहूकारां दा भी, तनाडां दा भी तनाड गिणिया जाता है।
ਉਹਦੇ ਤੋਂ ਵੱਡਾ ਕੋਈ ਸ਼ਾਹੂਕਾਰ ਨਹੀਂ ਜਿਹਦੇ ਖਜ਼ਾਨੇ ਮੁੱਕਦੇ ਨਹੀਂ ਪਏ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਪਤਾ ਨਹੀਂ ਕਿੱਡੇ ਕੁ ਭੰਡਾਰੇ ਨੇ ਉਹ ਸ਼ਾਹੂਕਾਰ ਦੇ, ਵਾਹਿਗੁਰੂ ਦੇ। ਜਿਵੇਂ ਮਹਾਂਪੁਰਖਾਂ ਨੇ ਸਾਖੀ ਦਰਜ ਕੀਤੀ ਹੈ, ਜੂਨਾਗੜ੍ਹ ਦਾ ਇਲਾਕਾ ਗੁਜਰਾਤ ਦੇ ਵਿੱਚ, ਇੱਕ ਉੱਥੇ ਭਗਤ ਰਹਿੰਦਾ ਸੀ, ਬ੍ਰਾਹਮਣਾਂ ਦਾ ਸਰੀਰ ਸੀ, ਨਾਮ ਸੀ ਨਰਸੀ। ਨਰਸੀ ਭਗਤ ਪ੍ਰਸਿੱਧ ਹੋਇਆ ਬੜਾ, ਅਤੇ ਸ਼੍ਰੀ ਨਾਭਾ ਭਗਤ ਮਾਲ ਦੇ ਵਿੱਚ ਉਹਨਾਂ ਨੇ ਦਰਜ ਕੀਤਾ ਹੈ ਕਿ ਬਾਕੀ ਜਿਹੜੇ ਬ੍ਰਾਹਮਣ ਸੀ, ਭਾਈਚਾਰਾ ਸੀ, ਉਹ ਉਹਦੇ ਨਾਲ ਈਰਖਾ ਕਰਦਾ ਸੀ, ਉਹਦੀ ਪ੍ਰਸਿੱਧੀ ਕਰਕੇ, ਉਹਦਾ ਸਤਿਕਾਰ ਕਰਕੇ, ਮਾਣ ਕਰਕੇ, ਵਡਿਆਈ ਕਰਕੇ। ਉਹ ਕੁਝ ਨਾ ਕੁਝ ਯਤਨ ਕਰਦੇ ਰਹਿੰਦੇ ਸੀ ਵੀ ਨਰਸੀ ਭਗਤ ਦਾ ਨਾਮ ਕਿਸੇ ਤਰ੍ਹਾਂ ਖਰਾਬ ਹੋਵੇ, ਪਰ ਵਾਹਿਗੁਰੂ ਪਰਮੇਸ਼ਰ ਉਹਨਾਂ ਦੀ ਗੱਲ ਬਣ ਨਹੀਂ ਸੀ ਦਿੰਦਾ। ਇੱਕ ਵਾਰ ਕੁਦਰਤੀ ਇਹੋ ਜਿਹਾ ਸਮਾਂ ਬਣ ਗਿਆ, ਪਿੰਡ ਦੇ ਵਿੱਚ ਕੁਝ ਸੰਤ ਆਏ, ਉਹ ਚੱਲੇ ਸੀ ਦੁਆਰਕਾ ਯਾਤਰਾ 'ਤੇ। ਉਹਨਾਂ ਕੋਲ ਪੈਸਾ ਸੀ ਜਿਹੜਾ ਜਾ ਕੇ ਉਹਨਾਂ ਲੰਗਰ ਭੰਡਾਰਾ ਕਰਨਾ ਸੀ ਉੱਥੇ। ਉਹਨਾਂ ਸੋਚਿਆ ਵੀ ਰਾਹ ਦੇ ਵਿੱਚ ਕੋਈ ਲੁੱਟ ਲਵੇਗਾ, ਅਤੇ ਹੋਵੇ ਨਾ ਕੋਈ ਇੱਦਾਂ ਦਾ ਸ਼ਾਹੂਕਾਰ ਹੋਵੇ ਜਿਹਨੂੰ ਪੈਸੇ ਇੱਥੇ ਜਮ੍ਹਾਂ ਕਰਾ ਦਈਏ ਅਤੇ ਉਹ ਹੁੰਡੀ ਲਿਖ ਦੇ। ਡਰਾਫਟ ਸਿਸਟਮ ਚੱਲਦਾ ਨਾ ਅੱਜ ਕੱਲ੍ਹ, ਪੁਰਾਣੇ ਸਮੇਂ ਨੂੰ ਹੁੰਡੀ ਕਹਿੰਦੇ ਹੁੰਦੇ ਸੀ। ਉਹ ਕਾਗਜ਼ ਲਿਖਦੇ, ਸੈਨ ਕਰਦੇ, ਤਰੀਕ ਪਾ ਦੇ, ਪੈਸੇ ਪਾ ਦੇ ਵੀ ਉੱਥੇ ਜਾ ਕੇ ਫਲਾਨੇ ਸ਼ਾਹੂਕਾਰ ਤੋਂ ਲੈ ਲਿਓ। ਸ਼ਾਹੂਕਾਰਾਂ ਦਾ ਆਪਸ ਵਿੱਚ ਚੱਲਦਾ ਹੁੰਦਾ ਕੰਮ, ਉਹਨੇ ਲਿਖ ਦੇਣੇ ਵੀ ਮੈਨੂੰ ਇੱਥੇ ਮਿਲ ਗਏ ਅਤੇ ਇਹਨਾਂ ਨੂੰ ਉੱਥੇ ਦੇ ਦਿਓ। ਇਹ ਤਰੀਕਾ ਸੀ ਚੋਰਾਂ ਤੋਂ ਬਚਣ ਦਾ। ਉਹ ਕਿਤੇ ਇਹਨਾਂ ਦੇ ਭਾਈਚਾਰੇ ਨੂੰ ਪਤਾ ਲੱਗ ਗਿਆ, ਅਤੇ ਭਾਈਚਾਰੇ ਨੇ ਸੋਚਿਆ ਵੀ ਹੁਣ ਬਹੁਤ ਵਧੀਆ ਮੌਕਾ ਵਾ ਨਰਸੀ ਨੂੰ ਬਦਨਾਮ ਕਰਨ ਦਾ। ਉਹਨਾਂ ਰਲ ਮਿਲ ਕੇ ਆਖਿਆ, ਸੰਤ ਜੀ ਸ਼ਾਹੂਕਾਰ ਤਾਂ ਬਹੁਤ ਵੱਡਾ ਵਾ ਪਰ ਛੇਤੀ ਮੰਨਦਾ ਨਹੀਂ। ਉਹ ਕਹਿੰਦੇ ਕੌਣ ਹੈ? ਕਹਿੰਦਾ ਸਾਡੇ, ਉਹ ਬ੍ਰਾਹਮਣ ਕਹਿਣ ਲੱਗੇ, ਸਾਡੇ ਭਾਈਚਾਰੇ 'ਚੋਂ ਹੀ ਆ, ਨਾਮ ਉਹਦਾ ਨਰਸੀ ਆ, ਅਤੇ ਦਿਖਾਵਾ ਬੜਾ ਕਰਦਾ, ਐਵੇਂ ਕੱਖਾਂ ਦੀ ਛੰਨ ਪਾ ਕੇ ਰਹਿੰਦਾ ਵਾ, ਸਭ ਤੋਂ ਅਮੀਰ ਬੰਦਾ ਵਾ, ਅਤੇ ਛੇਤੀ ਉਹਨੇ ਮੰਨਣਾ ਨਹੀਂ, ਬੜੇ ਤਗੜੇ ਹੋ ਗਏ, ਤੁਹਾਨੂੰ ਮਨਾਉਣਾ ਪੈਣਾ ਵਾ। ਸੰਤਾਂ ਦਾ ਹਿਰਦਾ ਸਾਫ ਹੁੰਦਾ, ਭੋਲੇ ਭਾਲੇ ਸੰਤ, ਰੱਬ 'ਤੇ ਯਕੀਨ ਕਰਨ ਵਾਲੇ, ਉਹ ਸੱਚੀ ਗੱਲ ਮੰਨ ਗਏ ਵੀ ਨਰਸੀ ਬਹੁਤ ਧਨਾੜ ਆ। ਅਤੇ ਉਹ ਪੁੱਛਦੇ ਪੁਛਾਉਂਦੇ ਪਿੰਡ 'ਚ ਨਰਸੀ ਭਗਤ ਤੋਂ ਚਲੇ ਗਏ, ਜਿਹੜੇ ਵਿਚਾਰੇ ਇੰਨੇ ਗਰੀਬ ਵੀ ਕੱਖਾਂ ਦੀ ਕੁੱਲੀ ਪਾ ਕੇ ਰਹਿੰਦੇ। ਉਹਨਾਂ ਬੜੀ ਸੇਵਾ ਕੀਤੀ, ਆਓ ਭਗਤ ਕੀਤੀ, ਸੰਤ ਜਾਣ ਕੇ ਬਹੁਤ ਸ਼ਰਧਾ ਭਾਵਨਾ ਨਾਲ ਮਾਣ ਕੀਤਾ, ਚਾਹ ਚੜ੍ਹ ਗਿਆ, ਸਤਸੰਗ ਹੋਇਆ। ਅਤੇ ਉਹਨਾਂ ਸੰਤਾਂ ਨੇ ਫਿਰ ਸਮਾਂ ਕਾਫੀ ਉਹ ਚੱਲਿਆ, ਸੰਖੇਪ 'ਚ ਬੇਨਤੀ ਕਰਾਂ, ਉਹ ਸੰਤ ਜਿਹੜੇ ਯਾਤਰਾ 'ਤੇ ਚੱਲੇ ਸੀ ਭਗਤ ਲੋਕ, ਉਹ ਕਹਿਣ ਲੱਗੇ, ਨਰਸੀ ਜੀ ਵੀ ਅਸੀਂ ਸੁਣਿਆ ਵੀ ਤੁਸੀਂ ਬਹੁਤ ਵੱਡੇ ਸ਼ਾਹੂਕਾਰ, ਅਤੇ ਤੁਸੀਂ ਇੱਥੇ ਗਿਣ ਕੇ ਪੈਸੇ ਲੈ ਲਓ ਅਤੇ ਸਾਨੂੰ ਹੁੰਡੀ ਲਿਖ ਦਿਓ, ਅਸੀਂ ਦੁਆਰਕਾ ਜਾ ਕੇ ਲੈ ਲਾਂਗੇ। ਹੁਣ ਉਹਨਾਂ ਪਹਿਲਾਂ ਐਂ ਪੱਟੀ ਪੜ੍ਹਾਈ ਸੀ ਵੀ ਇਹਨੇ ਮੰਨਣਾ ਨਹੀਂ, ਅਤੇ ਨਰਸੀ ਨੇ ਕੀ ਮੰਨਣਾ ਸੀ, ਉਹ ਤਾਂ ਸ਼ਾਹੂਕਾਰ ਹੈ ਹੀ ਨਹੀਂ ਸੀ। ਉਹ ਹੱਸ ਕੇ ਕਹਿਣ ਲੱਗੇ, ਮਹਾਤਮਾ ਲੋਕੋ, ਮਹਾਂਪੁਰਸ਼ੋ, ਤੁਹਾਨੂੰ ਕਿਸੇ ਨੇ ਭਰਮ 'ਚ ਪਾਤਾ ਵੀ ਜੇ ਮੈਂ ਧਨਾਟ ਹੁੰਦਾ ਤਾਂ ਕੱਖਾਂ ਦੀ ਕੁੱਲੀ 'ਚ ਹੀ ਰਹਿੰਦਾ। ਉਹ ਸੰਤ ਕਹਿਣ ਲੱਗੇ, ਸੰਤਾਂ ਨੂੰ ਕੌਣ ਭਰਮ 'ਚ ਪਾ ਸਕਦਾ, ਗੱਲ ਤਾਂ ਸੱਚੀ ਹੈ, ਮਹਾਤਮਾ ਨੂੰ ਕੌਣ ਭਰਮ 'ਚ ਪਾ ਸਕਦਾ, ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕਹਿ ਰਾਮ ਵਸੇ ਮਨ ਮਾਹੇ। ਅਤੇ ਤੁਸੀਂ ਬੇਨਤੀ ਮੰਨੋ, ਅਖੀਰ ਬੇਨਤੀ ਕਰਾਂ ਕਿ ਜ਼ੋਰ ਇੰਨਾ ਦਿੱਤਾ ਵੀ ਵਧੋ ਵਧੀ ਉਹਨਾਂ ਨੇ ਕਾਗਜ਼ ਲਿਖਾ ਹੀ ਲਿਆ।
ते नरसी जी ने भी सोचा भी वाहिगुरु की कोई मर्जी होगी, ये धक्के ना ही पैसा दई जाते उन्हां चुप करके एक चिट्ठी लिखती ड्राफ्ट बनाता तरीक पाती ते उत्ते लिख दिता सावल शाह भी शाहूकार केड़ा द्वारका च रहिंदा सावल शाह उन्हू जाके मिलियो सब तो वड्डा शाहूकार आ ते उन्हू जाके हुंडी दे दियो ते आपदे पैसे गिण के चुक लियो उथों खुशी खुशी भगत चल पे संत चल पे यात्रा नूं जिहड़ी नरसी जी तो माया सी उन्होंने सेवा चलाती। हुण जदों द्वारका पहुँचदे ने उत्थे कोई शाहूकार ही नहीं इस नाम दा, होर बड़ियां दुकानां ने शाहूकार ने पर इस नाम दा कोई नहीं। सारी दिहाड़ी लभदे रहे अखीर दुखी हो के समुद्र के कंडे ते बह के जाके इन्ने चिर नूं वाहिगुरु परमेशर ने सोचिया कि हुण ये साधु नाराज हो रहे ने दुखी हो रहे ने ते इन्हां दा काम कर दिए क्यों सावल शाह किहदा नाम आ वाहिगुरु का। तां कहिंदे परमेशर ने अपनी माया नाल एक खेड बनाई कि रथ ते चढ़िया आउंदा है नौकर ने उन्हां नौकरां ने जाके उन्हां संतां नूं जिहड़े दुखी हो के बैठे इन्हां भी शायद धोखा हो गया भी भगत इदां दा लगदा नहीं सी उन्होंने जाके नौकरां ने आख्या भी तुहानूं सावल शाह सादा है वो सारे संत रथ दे लागे आए सावल शाह कौन है वाहिगुरु वो रथ चो थले उतरिया ते थले उतर के कहन लगे भी किहदे पास नरसी दी हुंडी आ उन्हां कढ के दे दित्ती ते जेड़े बोरी दे विच पैसे सी उन्हां पवा के थले मारे ते कहिंदे आपदे गिण के समेत व्याज चुक लो। वह संत हथ जोड़ के कहन लगे सावल शाह जी असी ते तेनू बहुत लभ्या। वो अग्यों सावल शाह कहिंदा तुसी मैनू बाजारां च लभदे फिरदे हो मैं बाजारां च रहिंदा वा। कहिंदे महाराज तुसी कित्थे हुंने कहिंदे जां सतसंग च हुंने आ जां एकांत च हुंने आ मन दी शांति च हुंने एकाग्रता च हुंने। मैं मिलदा सतसंग विच वह संतां दा रादा भी खणी इह धर्मी बंदा वा ज़्यादा गुरद्वारे बैठा रहिंदा होगा मंदिर बैठा रहिंदा होगा पर महाराज ने की आख्या बाजारां च ना मैनू लभ जे लभना ते सतसंग च लभ एकांत विच लभ। चलो उन्हां पैसे दे दित्ते ते आख्या अज दा प्रशादा मेरे वल प्रशादा छकाया। अगले दिन उह संतां की देखिया एक चिट्ठी लिख के दे दित्ती सावल शाह ने जीवे जिहदे विच लिखिया सी वी नरसी जी मैं तुहाडा नौकर हाँ कलगी धरकी कहिंदे एक साध के अधीन वाहिगुरु परमेशर संतां दे अधीन मैं ताड़ा नौकर हाँ दुकान भी ताड़ी है ते मैनू काम दस दे रहा करो फिर मैं खुश रहिंदा वा। जदों तुसी मैनू काम नहीं ना कोई कहिंदे फिर मैं उदास हो जाना वा ते ये ताड़ी दुकान है द्वारका ते मैं ताड़ा नौकर हाँ गां भी सेवा दिओ ये चिट्ठी लेके फड़ाती ते पैसे ताड़े संतां नूं देते आ समेत व्याज गिण के। चलो चिट्ठी लैके वापस आए बड़े खुश होए। हुण नरसी नूं पता सी भी सावल शाह दा ते शाहूकार ही रब आ होर ते कोई है नहीं ते जदों नरसी जी नूं पता लगा भी मेरी हुंडी रब ने तारी है वो कहिंदे वराग च आ गए ते फिर हौसला करके पुछिया भी फिर सावल शाह दा हुलिया कितां दा सी। उत्थे जो भगतमाला च लिखिया भी अटपटी जी पग
थले धोती बन्नी, ढिड थोड़ा जिहा बाहर निकलिया धोती तो शाहूकारां वाला रूप, लक दे नाल कमर कसा ते कन दे उत्ते पेंसल, कश दे विच वही खाता। ये रूप सुन के सारी रात नाले सतसंग करते रहे ते नाले हसते रहे। तां धन गुरु गोबिंद सी गुरु गोबिंद सिंह महाराज की कहिंदे ने, कोट साहे साहाण गणिजै, हे वाहिगुरु शाहूकार ते बड़े ने पर भगतां दे बचन मनण वाला, भगतां दीआं अरदासां मनण वाला ते भगतां दीआं हुंडियां तारन वाला इक तूं ही करोड़ां शाहूकारां दे विचों शाहूकार है। ਤਾਂ ਗੁਰਮੁਖੀ ਦੇ ਵਿੱਚ ਪੰਜਾਬੀ ਦੇ ਵਿੱਚ ਕੀ ਅਰਥ ਹੋ ਗਿਆ, ਜਿਹੜਾ ਸ਼ਾਹੂਕਾਰਾਂ ਦਾ ਵੀ ਸ਼ਾਹੂਕਾਰ ਹੈ। ਤਾਂ ਸੱਚੇ ਪਾਤਸ਼ਾਹ ਸਮਾਪਤੀ ਕਰਦੇ ਹੋਏ ਪਹਿਲੇ ਛੰਦ ਦੀ ਫਰਮਾਉਂਦੇ ਹਨ, ਤ੍ਰੇ ਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਤਿੰਨਾਂ ਭਵਨਾਂ ਦੇ ਮਹੀਪ ਰਾਜੇ ਹਰ ਸ਼ਬਦ ਦੇ ਨਾਲ ਕੀ ਕਹਿਣਾ, ਨੇਤ ਨੇਤ ਬਨ ਤ੍ਰਿਣ ਕਹਿਤ। ਤਿੰਨਾਂ ਭਵਨਾਂ ਦੇ ਸਵਰਗ ਲੋਕ, ਮਾਤ ਲੋਕ ਅਤੇ ਇਹ ਧਰਤੀ, ਇੱਥੋਂ ਦੇ ਰਾਜੇ ਵੀ ਕੀ ਕਹਿੰਦੇ ਨੇ, ਨੇਤ ਨੇਤ ਬੇਅੰਤ ਹੈ, ਨਾ ਇਤੀ ਨਾ ਇਤੀ ਬੇਅੰਤ ਹੈ। ਹੋਰ ਕੌਣ ਸੁਰ, ਦੇਵਤੇ ਵੀ ਨੇਤ ਨੇਤ ਬੇਅੰਤ ਬੇਅੰਤ ਕਹਿੰਦੇ ਨੇ। ਹੋਰ ਕੌਣ ਨਰ, ਮਨੁੱਖ ਵੀ ਬੇਅੰਤ ਕਹਿੰਦੇ ਨੇ ਕਿ ਵਾਹਿਗੁਰੂ ਜੀ ਤੇਰਾ ਅੰਤ ਨਹੀਂ ਪਾਇਆ ਜਾਂਦਾ। ਔਰ ਅਸੁਰ ਜਿਹੜੇ ਹਨ ਇਹ ਵੀ ਬੇਅੰਤ ਕਹਿੰਦੇ ਹਨ। ਹੋਰ ਵੀ ਕੋਈ ਕਹਿੰਦਾ ਹੈ ਬਣ ਤ੍ਰਿਣ, ਜਿਹੜੇ ਬਣਾਂ ਵਿੱਚ ਅਤੇ ਤ੍ਰਿਣਾਂ ਵਿੱਚ ਵੀ ਸੂਖਮ ਜੀਵ ਨੇ, ਭਾਵੇਂ ਕੋਈ ਅਸਥੂਲ ਨੇ ਅਤੇ ਭਾਵੇਂ ਅਸਥੂਲ ਕਿੱਥੇ, ਬਣਾਂ ਜੰਗਲਾਂ 'ਚ ਅਤੇ ਸੂਖਮ ਕੀੜੀਆਂ ਜਾਂ ਸੂਖਮ ਜੀਵ ਛੋਟੇ, ਉਹ ਕਿੱਥੇ ਰਹਿੰਦੇ, ਤੀਲਿਆਂ 'ਚ ਘਾਹ 'ਚ ਧਰਤੀ 'ਚ, ਉਹ ਵੀ ਤੈਨੂੰ ਨੇਤ ਨੇਤ ਬੇਅੰਤ ਬੇਅੰਤ ਕਹਿੰਦੇ ਨੇ ਕਿ ਤੇਰਾ ਅੰਤ ਨਹੀਂ ਪਾਇਆ ਜਾਂਦਾ। ਜਾਂ ਮਹਾਰਾਜ ਕੀ ਕਹਿੰਦੇ, ਮਹਾਂਪੁਰਖ ਕੀ ਕਹਿੰਦੇ ਅਰਥ ਕਰਦੇ ਹੋਏ, ਬਨ ਤ੍ਰਿਣ, ਜਿਹੜੇ ਬਨ ਜੰਗਲਾਂ 'ਚ ਘਾਦਕ ਕੰਧ ਮੂਲ ਆਦਿਕ ਖਾਣ ਵਾਲੇ ਯੋਗੀ ਨੇ, ਤਪਸਵੀ ਨੇ, ਉਹਨਾਂ ਤਪ ਇੰਨਾ ਕੀਤਾ ਕਿ ਖਾਣਾ ਵੀ ਛੱਡ ਦਿੱਤਾ, ਕੰਧ ਮੂਲ ਹੀ ਖਾਂਦੇ ਰਹੇ, ਉਹ ਵੀ ਕਹਿੰਦੇ ਨੇ ਕਿ ਵਾਹਿਗੁਰੂ ਤੇਰਾ ਅੰਤ ਨਹੀਂ ਪਾਇਆ ਜਾਂਦਾ। ਜਿੰਨਾ ਰੋਟੀ ਵੀ ਛੱਡ ਛੱਡੀ, ਜੰਗਲਾਂ 'ਚ ਫਲ ਫੁੱਲ ਹੀ ਖਾ ਛੱਡੇ। ਜਾਂ ਬਣ ਕਹਿੰਦੇ ਨੇ ਅਸਥੂਲ ਨੂੰ, ਤ੍ਰਿਣ ਕਹਿੰਦੇ ਨੇ ਸੂਖਮ ਨੂੰ, ਜਿਨ੍ਹਾਂ ਦੀ ਬਿਰਤੀ ਸੂਖਮ ਹੋ ਚੁੱਕੀ ਹੈ, ਅਸਥੂਲ ਬਾਹਰਲੇ ਸੰਸਾਰ 'ਚੋਂ ਸੂਖਮ ਹੋ ਗਈ ਹੈ, ਮਨ ਚਿੱਤ ਬਿਰਤੀ ਇਕਾਗਰ ਹੋ ਗਿਆ ਹੈ, ਉਹ ਕਹਿੰਦੇ ਨੇ ਕਿ ਨਾ ਇਤੀ ਨਾ, ਤੇ ਵਾਹਿਗੁਰੂ ਹੈ ਸਰੀਰ, ਨਾ ਹੈ ਮਨ, ਨਾ ਹੈ ਬੁੱਧ, ਉਹ ਤਾਂ ਆਤਮ ਸਰੂਪ ਹੈ, ਇਹ ਕੁਝ ਵੀ ਨਹੀਂ ਹੈ। ਇਸ ਪ੍ਰਕਾਰ ਸਾਰੇ ਤੇਰੀ ਉਸਤਤ ਕਰਦੇ ਹਨ। ਤੋ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ ਸੁਮਤ। ਤਬ ਤੇਰਾ ਤੇਰਾ ਸਰਬ ਨਾਮ, ਸਾਰੇ ਨਾਂ ਕੌਣ ਕਥਨ ਕਰ ਸਕਦਾ ਹੈ, ਕੋਈ ਵੀ ਤੇਰੇ ਸਾਰੇ ਨਾਮ ਨਹੀਂ ਉਚਾਰਨ ਕਰ ਸਕਦਾ। ਏਕ ਜੀ ਗੁਣ ਕਮਨ ਬਖਾਨੈ, ਸਹਿਸ ਫਨੀ ਸੇਖ ਅੰਤ ਨਾ ਜਾਣੈ। ਸ਼ੇਸ਼ਨਾਗ ਵੀ ਜਿਹਦੀਆਂ ਹਜ਼ਾਰ ਜਿਹਵਾਂ ਨੇ, ਉਹ ਵੀ ਤੇਰੇ ਅੰਤ ਨਹੀਂ ਪਾ ਸਕਦਾ, ਨਾਮ ਨਵੇਂ ਤੋਂ ਨਵੇਂ ਰੱਖ ਕੇ। ਹੇ ਵਾਹਿਗੁਰੂ, ਤੇਰੇ ਸਾਰੇ ਨਾਵਾਂ ਦਾ ਕੋਈ ਵੀ ਉਚਾਰਨ ਨਹੀਂ ਕਰ ਸਕਦਾ ਹੈ। ਜਿਵੇਂ ਸੱਚੇ ਪਾਤਸ਼ਾਹ ਕਹਿੰਦੇ ਨਾ, ਕਮਨ ਯੋਗ ਕੌਣ ਗਿਆਨ ਧਿਆਨ, ਕੌਣ ਕਹਿ ਸਕਦਾ ਹੈ, ਕੋਈ ਵੀ ਨਹੀਂ ਕਹਿ ਸਕਦਾ। ਕਰਮ ਨਾਮ ਵਰਣਤ ਸੁਮਤ, ਕੀਤੇ ਹੋਏ ਕਰਮ ਜਿਹੜੇ ਤੁਸੀਂ ਪਰਉਪਕਾਰ ਕੀਤੇ ਨੇ, ਜਿਹੜੇ ਤੁਸੀਂ ਕਰਮ ਕਾਰਜ ਕੀਤੇ ਨੇ, ਔਰ ਜਿਹੜੇ ਤੁਸੀਂ ਕਾਰਜ ਕਰਦੇ ਹੋ, ਉਤਪਤੀ ਪਾਲਣਾ ਸੰਘਾਰ ਆਦਿਕ ਜਿਹੜੇ ਦੇਖਣ 'ਚ ਆਉਂਦੇ ਨੇ, ਉਹ ਕੁਝ ਕਹਿਣ ਦਾ
ਯਤਨ ਕਰਦਾ ਹਾਂ। ਦਸਵੇਂ ਪਾਤਸ਼ਾਹ ਕਹਿੰਦੇ ਸ੍ਰੇਸ਼ਟ ਸੁਮਤ ਸ੍ਰੇਸ਼ਟ ਮਤ ਨਾਲ, ਜਦ ਸਵਾਲ ਕੀਤਾ ਕਿ ਇਹ ਜਿਹੜੀ ਮੇਰੀ ਮਤ ਹੈ ਵਿਸ਼ਿਆਂ 'ਚ ਫਸੀ ਹੋਈ, ਇਹ ਸ੍ਰੇਸ਼ਟ ਕਿੱਦਾਂ ਹੋਵੇ ਜੀ, ਭਰੀ ਹੈ ਮਤ ਪਾਪਾਂ ਕੇ ਸੰਗ, ਇਹ ਮੇਰੀ ਮਤ ਸ਼ੁੱਧ ਕਿੱਦਾਂ ਹੋਵੇ? ਤਾਂ ਮਹਾਰਾਜ ਕਹਿੰਦੇ ਫਿਰ ਉਹਦੇ ਕਰਮ ਨਾਮ ਜ਼ਬਾਨ ਨਾਲ ਉਹਦੀ ਉਸਤਤ ਕਰ, ਕਰਮ ਨਾਮ ਲੈ, ਫਿਰ ਕੀ ਹੋਊਗਾ, ਤੇਰੀ ਜਿਹੜੀ ਮਤ ਆ ਉਹ ਸ੍ਰੇਸ਼ਟ ਹੋ ਜਾਵੇਗੀ, ਉਹ ਸਾਫ਼ ਹੋ ਜਾਵੇਗੀ, ਨਾਮ ਜਪਣ ਦੇ ਪ੍ਰਤਾਪ ਕਰਕੇ ਉਹ ਨਿਰਮਲ ਹੋ ਜਾਵੇਗੀ। ਤਾਂ ਦਸਵੇਂ ਪਾਤਸ਼ਾਹ ਕਹਿਣ ਤੋਂ ਭਾਵ ਵੀ ਸਾਰੇ ਨਾਵਾਂ ਨੂੰ ਕੋਈ ਵੀ ਨਹੀਂ ਗਿਣ ਸਕਦਾ, ਕੁਝ ਕਹਿਣ ਦਾ ਯਤਨ ਕਰਦਾ ਜਿਹੜੇ ਤੇਰੇ ਕਰਮਾਂ ਕਰਕੇ ਪਏ ਨੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਅੱਗੇ ਵਾਸਤੇ ਸਾਰੀ ਸੰਗਤ ਨੇ ਸੁਮਤ ਬਖਸ਼ਣੀ, ਲੇਖਾ ਕਦੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਤ੍ਰੇ ਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ, ਤੋ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਣਤ ਸੁਮਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।